मेहनत कर लेंगे हूं मशीन देखो कि माल कटे हूं चक्कर प्रोपर पूरे हो चक्करा ने चलना इन्हे देखो कि धूड़ कट दी हूं पता लगे मशीन चली आ कटर लगे दे पाउण बिना ब्रेकां दे बेचारी राजू ने करता झरने का कम बिच मगर उन्हें कहते कंध कौल ढा दे किसी और कि बई नूं 5-7 हज़ार का कम खड़ा कर दूं हाँ किवें लगे तेनूं लीवर लाए दे मशीन का बिल्कुल ओके हजे ब्रेकां ड्रम वाली ये लगी हुई है थोड़ा जिहा तेल लीक करी जांदा तेल सवेरे पाया तां फुल करी दी डब्बी इहदी एक साइड से कढ़ी जांदी उधरला पासा ठीक आ इहदे दे दे पलंजर पिस्टन जांदा जिहड़ा ना उह लीक होया है बिच ते ये भाई उन्हें भी अपन स्पैशल मिलन आए हैं कितने तो आए अंकल जी चक पंज कोई तो आए जी किन्ने किलोमीटर का है क्या और 50 किलोमीटर 50 किलोमीटर पर मिलना है ये सत श्री अकाल जी भाई सारियां स्वागत है जी अपनी एक होर नवी वीडियो च लो जी भाई अज मशीन का कम तो मान लो कहना हो गया कंप्लीट हो गया होने तो बाद जे छोटे छोटे जे कम हो रहे निकलते हैं वह भी होना है भाई इन्नी दूर आए हुए हैं मैं चलो भी हम बाई की तसली करा के जाना पूरी एन कमाइन की भी जोड़ा बंदा इनू चलावे चलाने के लिए अपने बंद ने गुरप्री तुरे आ जाए भाई ये भीर ने मशीन चलानी आई देखते हैं उदर दिन भीडियो कर कि पिंड है तेरा भीरे चिमने वाला ठीक है हमने बंदा रखे अज का बंदा भी आ गया दूजा पहला तो फरार हो गया इधर भी यह काम हो जाता है आप ही बंद का कहना मेरा अच्छा उन्होंने भी फरार करी हो जाती है चलो ठीक है बाकी वीर ने मंगा हैरान ना हो पेड़ के कहना वा चाबी इन्हू चकनी पवे पोजिशन से लगे पे है बाकी हूँ तो मान लो कहना बर्मा जो बर्म अपने रात तुम दिखाता मैं कल वाली वीडियो भी बल लाने से बल तो भाई उसे मिले नहीं है बड़े मिलते तो बड़े ने बर्म बाडी बढ़ देने वह कोई फायदा नहीं बाकी एक ने ना तार लिया थी एक सूट की तार रख रख के वो तार घुमाती सारे बलों पर एन जी करता थोड़ा जहा जो बर्म लगता पूरे सरिया जहा लाया था 2-3 डेढ़ सूट का वो करके थोड़ा जहा फर्क पै गया हूँ उन्होंने रगड़ के थोड़ा जहा फिर पावे भी एडजस्टमेंट करके बाकी साढ़े फाजिलका वीर का बहुत बहुत धन्यवाद जिहड़े सानू मिलन आए जिन्होंने अज आना उन्हों का भी धन्यवाद पहले ही करते हैं बाकी सानू आए तो भी दिखाने भी कि एक वीर का फोन आया था कहना भीरे आए हैं बाकी होर भीरे कई वीर ना अपने कमेंट करते हैं जी ये सैंपली सैट है जोड़ा किन्नी करारी वाला है यदा सैंपली सैट भीरे है हूँ पहला 52-58 वाला तो हूँ अपने 52-58-15 वाला करता जो आया भी स्टाफ वर्कर चक्कर जोड़े तुम देखिए स्टाफ वर्कर चौक से वो स्टाफ वर्कर करके थोड़े चक्कर बधाते बाकी एक रही गल क्या परसों कमेंट आया था वीडियो के बच्चे कहना वीर कहना यार 50 धंधे वाली गलारी पा के बई तो स्टाफ वर्कर तोड़ने कनैकों तोड़नी है भीरे ये तो एज तो अज पाए हैं सानू 5-6 साल हो गए चला 48 धंधे वाली गलारी भी अभी चला लें भी ए नहीं टुटते होंगे स्टाफ वर्कर किसी वजह कर टुटते होंगे जहाँ भी स्टोक सही ना हो कहने का भाव मान लो जी स्टाफ वर्कर की चाल वो ना सही हो स्टाफ वर्कर टुटते होंगे इस स्टाफ वर्कर की तो कदम सानू 48 धंधे वाली गलारी भी चला ली अभी प्रीस कदे शिकायत नहीं आई हैगी भी बाकी होर मेरे वीर बहुत फोन आते थे भाई झरना कै नंबर पाया जिहड़ा झरना पाया भी आ पाया झरना अपने को अपने 13 नंबर का सराक आ जिहड़ा बिच 13 नंबर का नट लंघदा ये 9 इंच खाली कहते छड़े कई वीर ये कमेंटा भी 9 इंच खाली कहते छड़े है वह भी थानू मैं हूँ दिखाना भी खाली कहते छड़े ये ये ना भीरे मशीन च ना आप बलकार कंबाइन जो प्रिपेयर करते ना इस टाइम यदा थोड़ा मैं दिखा सिस्टम ना जो हवाला सर्कल आखो आज किश्तियाँ आ गए आप किश्तियाँ को वैसे ये किश्तियाँ ने जिड़िया मान लो जो थले सीप पै जी थी ठीक है जी आप घट्टो घट भी 10-15 मिनट लीवर ला के रखे मशीन का वो बावजूद भी मशीन के बच्चे देखो जोड़े द पटास आ पखे ने अड़ाई नहीं उपर सीपर आ उकने पई है ठीक है जी ये आप झरना जो 9 इंच झरना आप
ਖਾਲੀ ਛੱਡਿਆ ਆਪਾਂ ਨੇ ਉਹ ਬੈੱਡ ਕੋਲ ਤੇ ਖਾਲੀ ਛੱਡਿਆ ਜਿਹੜਾ ਬੈੱਡ ਜਿਹਦੇ ਥੱਲੇ ਸੀਪ ਪੈਣੀ ਹੈ ਨਾ ਝਰਨਾ ਥੱਲੇ ਪੈਣਾ ਮੂਹਰੇ ਤੇ 9 ਇੰਚ ਖਾਲੀ ਛੱਡਿਆ ਬਿਲਕੁਲ ਪੱਖੇ ਦੇ ਕੋਲ ਉਹਦਾ ਖਾਲੀ ਛੱਡਣ ਦਾ ਕੀ ਕਾਰਨ ਆ ਵੀ ਜਿਹੜੀ ਉੱਪਰਲੀ ਸੀਪ ਆ ਨਾ ਉਹਨੂੰ ਹਵਾ ਮੰਨ ਲਓ ਕਹਿਣ ਦਾ ਭਾਵ ਬਲੋਰ ਕੋਲ ਤੇ ਸਿੱਧੀ ਹਵਾ ਡਾਇਰੈਕਟ ਪਵੇ ਇੱਕ ਵਾਰ ਜਿਹੜੇ ਉੱਪਰ ਤੇ ਮਾਲ ਗਿਰਦਾ ਨਾ ਕਹਿਣ ਦਾ ਭਾਵ ਜਿਹੜੀ ਆਪਾਂ ਸੀ ਥੱਲੇ ਝਰਨਾ ਪਾਇਆ ਉੱਪਰ ਸੀਪ ਪਾਈ ਹੋਈ ਆ ਜਦ ਉੱਪਰ ਤੇ ਬੈੱਡ ਉੱਪਰ ਤੇ ਦਾਣੇ ਗਿਰਨੇ ਆ ਨਾ ਉੱਥੇ ਨੂੰ ਬਾਈ ਖੁੱਲੀ ਹਵਾ ਪੈਣੀ ਉੱਪਰਲੀ ਸੀਪ ਨੂੰ ਵੀ ਬਾ ਜੇ ਉੱਪਰਲੀ ਸੀਪ ਨੂੰ ਸਮਝ ਲਓ ਹਵਾ ਪੈ ਗਈ ਅੱਧਾ ਮਾਲ ਤਾਂ ਉੱਥੇ ਸਾਫ਼ ਹੋ ਗਿਆ 40-45% ਮਾਲ ਉੱਥੇ ਸਾਫ਼ ਹੋ ਗਏ ਜਾਨੂੰ ਪਿਛਲੀ ਸੀਪ ਤੱਕਰ ਮਾਲ ਆਉਂਦਾ ਨਾ ਉਰੇ ਤੱਕਰ ਆਉਂਦਾ ਐਂਡ 'ਚ ਸੀਪ ਦੇ ਬੜੀ ਦੇ ਜਾਨੂੰ ਬਾਈ ਅੱਧੇ ਤੋਂ 50% ਮਾਲ ਰਹਿ ਜਾਂਦਾ ਉਹ ਮਾਲ ਆ ਜਿਹੜਾ ਫਿਰ 50% ਸੀਪ ਦੇ ਮੰਨ ਲਓ 60 ਇੰਚੀ ਸੀਪ ਲੰਬਾਈ ਇਹਦੀ ਉਹ 55 ਇੰਚ ਦੇ ਵਿੱਚ ਵਿੱਚ 51 ਦੇ ਵਿੱਚ ਵਿੱਚ ਛਣ ਜਾਣਾ ਵੀ ਜਿਹੜੀ ਹਵਾ ਸੀਪ ਨੂੰ ਹਵਾ ਕਰਕੇ ਝਰਨਾ ਆਪਾਂ ਪਾਉਂਦੇ ਹਾਂ ਹੋਰ ਕਿਤੇ ਝਰਨੇ ਦਾ ਕੋਈ ਰਾਜ ਨਹੀਂ ਬਾਕੀ ਜਿਹੜੀ ਰਹੀ ਗੱਲ ਸਫਾਈ ਦੀ ਵੀ ਬਾਈ ਸਫਾਈ ਨਹੀਂ ਆਉਂਦੀ ਝਰਨੇ ਗੱਲ ਸਫਾਈ ਵੀਰੇ 9 ਇੰਚ ਖਾਲੀ ਛੱਡੇ 'ਤੇ ਹੀ ਆਊਗੀ ਜੇ ਆਪਾਂ ਪੂਰਾ 60 ਇੰਚੀ ਦਾ ਝਰਨਾ ਪਾਵਾਂਗੇ ਤਾਂ ਸਫਾਈ ਨੋਰਮਲ ਗੱਲ ਆ ਫਿਰ ਬਹੁਤ ਘੱਟ ਆਉਂਦੀ ਆ ਬਾਕੀ ਜਿਵੇਂ ਹੁਣ ਸਟਾਫ ਵਰਕਰ ਤੁਹਾਨੂੰ ਮੈਂ ਪਰਸੋਂ ਵੀ ਦਿਖਾਏ ਤੇ ਵੀ ਭਰੇ ਹੋਏ ਆ ਵਿੱਚ ਤੇ ਨਾ ਦੇਖੋ ਇਹਦੇ ਵਿੱਚ ਮਾਲ ਭਰਿਆ ਹੋਇਆ ਦਾਣੇ ਭਰੇ ਹੋਏ ਆ ਔਰ ਹੁਣ ਆਪਾਂ ਇਹਦਾ ਅੱਜ ਗੇੜਾ ਪਾਉਣਾ ਮਸ਼ੀਨ ਦਾ ਔਰ ਗੇੜਾ ਪਾਉਂਦੀ ਸਾਰ ਤੁਸੀਂ ਇਹ ਚੀਜ਼ ਨੋਟ ਕਰਿਓ ਵੀ ਦੇਖਿਓ ਤੁਹਾਨੂੰ ਪਿੱਛੇ ਕਿਰਦਾ ਦਿਖਾਊਂਗਾ ਵੀ ਕਿਵੇਂ ਮਾਲ ਨਿਕਲਦਾ ਵਿੱਚ ਤੇ ਠੀਕ ਹੈ ਜੀ ਬਾਕੀ ਜਿਹੜੀ ਹੋਰ ਇਹਦੀਆਂ ਕਮੀਆਂ ਪੇਸ਼ੀਆਂ ਮਸ਼ੀਨ ਦੀਆਂ ਆਪਾਂ ਕੱਢੀਆਂ ਉਹ ਸਾਰੀਆਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਰਿਹਾ ਮੈਂ ਠੀਕ ਹੈ ਜੀ ਬਾਕੀ ਆਪਾਂ ਥਰੈਸਰ ਰਾਜੂ ਦੇ ਬਣਾਇਆ ਰਾਤ ਹਜੇ ਜਿਹੜੀ ਰਾਜੂ ਦਾ ਥਰੈਸਰ ਬੰਨਿਆ ਚੈੱਕ ਕਰਿਆ ਜਦ ਕਹਿਣ ਦਾ ਭਾਵ ਰਾਜੂ ਨੇ ਕਈ ਥਰੈਸਰ ਬੰਨਤੇ ਬਾਕੀ ਥਰੈਸਰ ਬੰਨੇ ਮੈਂ ਰਾਜੂ ਨੇ ਦੇਖੇ ਆ ਬੰਨਦੇ ਨਾਲ ਰਿਹਾ ਆਪਣੇ ਬੰਨਿਆ ਜਾਂ ਰਾਜੂ ਨੇ ਥਰੈਸਰ ਅੱਜ ਚੈੱਕ ਕਰਿਆ ਬੰਨਿਆ ਨੇ ਰਾਤ ਆ ਪਰ ਜਦ ਅੱਜ ਚੈੱਕ ਕਰਿਆ ਥਰੈਸਰ ਬਿਲਕੁਲ ਓਕੇ ਥਰੈਸਰ ਬੰਨ ਕੇ ਰਾਜੂ ਨੇ 00 ਮੈਂਟੇਨੈਂਸ ਕਰਿਆ ਹੋਇਆ ਵੀ ਕਹਿਣ ਦਾ ਭਾਵ ਹੁਣ ਰਾਜੂ ਵੀ ਕੰਮ ਸਿੱਖ ਗਿਆ ਫੋਰਮੈਨ ਬਣ ਗਿਆ ਅੱਜ ਤਾਂ ਇਹਦੀ ਇੱਕ ਬ੍ਰੇਕਾਂ ਦਾ ਕੰਮ ਕਰਨਾ ਤਾਂ ਇਹ ਡਰੰਮ ਲੱਗੇ ਹੋਏ ਨੇ ਜਿਹੜੇ ਇਹ ਡਰੰਮਾਂ ਦਾ ਕੰਮ ਕਰਨਾ ਤਾਂ ਇੱਧਰਲੀ ਡਰਾਮਾ ਜਿਹੜੀ ਕੰਮ ਕਰਦੀ ਆ ਉੱਧਰਲੀ ਡਰੰਮ ਇਹਦੀ ਕੰਮ ਨਹੀਂ ਦੀ ਕਰਦੀ ਉਹ ਖੋਲ੍ਹ ਕੇ ਦੇਖਿਆ ਤਾਂ ਵਿੱਚ ਨਟ ਲਾਇਆ ਹੋਇਆ ਤਾਂ ਪਾਈਪ ਬਲੌਕ ਕਰੀ ਹੋਈ ਸੀ ਉਹ ਵੀ ਕਿਸੇ ਵਜ੍ਹਾ ਕਰਕੇ ਕਰਦੇ ਹੁੰਦੇ ਆ ਆਪਾਂ ਵੀ ਕਰ ਦਿੰਦੇ ਹਾਂ ਕਈ ਵਾਰੀ ਯਾਰ ਫਿਰ ਹੁਣ ਖੋਲ੍ਹ ਕੇ ਤਾਂ ਪਾਈਪ ਦੇਖੀ ਤਾਂ ਚੂੜੀ ਖਰਾਬ ਆ ਵੀ ਇਹਦੀ ਜਿਹੜਾ ਆਪਣੇ ਕਮੈਨ ਹੁਨਰ ਆ ਉਹ ਭੇਜਿਆ ਹੋਇਆ ਪਾਈਪ ਲੈਣ ਠੀਕ ਹੈ ਜੀ ਬਾਕੀ ਰਾਜੂ ਇਹਦੇ ਨਾਲ ਮੂਹਰੇ ਸਰੀਆ ਲਾਇਆ ਸਰੀਏ ਰਗੜਨਾ ਬਸ ਇਹ ਹੈ ਹਾਂ ਹੋਰ ਸੁਣਾ ਫਿਰ ਥਰੈਸਰ ਬਣਾਉਣਾ ਸਿੱਖ ਕੇ ਬਣ ਗਿਆ ਦੋਨ ਫੋਰਮੈਨ ਹੈ ਹਾਂ ਫਿਰ ਥਰੈਸਰ ਤਾਂ ਸਹੀ ਬੰਨਿਆ ਪਿਆ ਤਾਂ ਫੋਰਮੈਨ ਬੰਨ ਸਕਦਾ ਉਹ ਹੈ ਹੁਣ ਜੀ ਜਦ ਪਤਾ ਲੱਗ ਜਾਂਦਾ ਫਿਰ ਤਾਂ ਹਰੇਕ ਉਹ ਬੰਨ ਲੈਂਦਾ ਜੀ ਹੈ ਡਰਾਈਵਰ ਵੀ ਬੰਨੀ ਜਾਂਦੇ ਆ ਯਾਨੀ ਹੁਣ ਤਾਂ ਫੋਰਮੈਨ ਬਣ ਗਿਆ ਨਹੀਂ ਸਿੱਖ ਗਿਆ ਵਧੀਆ ਵਧੀਆ ਮੈਂ ਤਾਂ ਆਪ ਕਹਿੰਦਾ ਕੱਲਾ ਮਸ਼ੀਨ ਸਾਂਭਣ ਜਾਊਗਾ ਉਹ ਤੈਨੂੰ ਸੰਭਾਲਾਂ ਤੇਰੇ ਪਾਵਾਂ 2-3 ਮਸ਼ੀਨਾਂ ਦਾ ਹਰ ਗਾਲ ਹੈ ਤੇਰੇ ਹਾਰ ਪਾਉਣਾ ਤੇਰੇ ਗਾਲ 'ਚ 2-3 ਮਸ਼ੀਨਾਂ ਤੈਨੂੰ ਸਾਂਭ ਕੇ ਦੇਣੀਆਂ ਜੇ ਪੰਗੇ ਕਰਾਂਗੇ ਜੀ ਤਾਂ ਹੀ ਕੁਛ ਆਊਗਾ ਹਾਂ ਬਾਕੀ ਬਾਈ ਵਾਲਾ ਇਹਨੂੰ ਬਰਮ ਨੂੰ ਨਾ ਪਿੱਛੇ ਤਾਂ ਲਾਈ ਦੀ ਤਾਰ 1 ਸੂਤ ਦੀ ਉਹ ਮੂਹਰੇ ਥੋੜ੍ਹਾ ਜਿਹਾ ਸਰੀਆ ਲਾਤਾ ਤਾ ਆਹ 2-1.5 ਸੂਤ ਦਾ ਸਰੀਆ ਲਾਤਾ ਤਾ ਇਹ ਥੋੜ੍ਹਾ ਜਿਹਾ ਕੰਮ ਕਰ ਗਿਆ ਦਿੱਕਤ ਇਹਨੂੰ ਹੁਣ ਰਗੜੂਗਾ ਰਾਜੂ ਐਂ ਰਗੜ ਦੀ ਚੌਰਸ ਠੀਕ ਆ ਚੰਗਾ ਰਗੜ ਦੇ ਸੂਤ ਰਗੜ ਦੇ ਵੀ ਸੂਤ ਕਦਾ ਹੀ ਰਹੇ ਬਾਕੀ ਹੋਰ ਤਾਂ ਬਾਈ ਦਾ ਸਿਸਟਮ ਸਾਰਾ ਹੀ ਜਿਹੜਾ ਆਪਾਂ ਕੰਪਲੀਟ ਕਰਕੇ ਇਹਦਾ ਰਾਜੂ ਉਹਨਾਂ ਨੇ ਜਿਹੜੇ ਆਹ ਐਟਲਾਂ ਆਪਣੇ ਇਹਦੇ ਵਾਲੇ ਫਲੈਟ ਵਾਲੇ ਇਹਨਾਂ ਨੂੰ ਵੀ ਬੈਰਿੰਗ ਇਹਦੇ ਬੈਰਿੰਗ ਨਵੇਂ ਪਾ ਕੇ ਕੰਪਲੀਟ ਕਰਤਾ ਇਹ ਵੀ ਹੁਣ ਇਹਦੀਆਂ ਬੈਲਟਾਂ ਚੜਾ ਕੇ ਬਸ ਇਹਦੀ ਹੁਣ ਗੇੜਾ ਪਾਉਣ ਦੀ ਉਹ ਕਮੀ ਆ ਉਹ ਵੀ ਹੁਣ ਪਾ ਦਾਂਗੇ ਪਿੱਛੇ ਵਾਲਾ ਵਰਮ ਆ ਜਿਹੜਾ ਫੂਸ ਵਾਲਾ ਵਰਮ ਆ ਉਹਦਾ ਇੱਕ ਨੇ ਪਾਤਾ ਆਪਾਂ ਨੇ ਉਹਦਾ ਕੋਈ ਹੋਰ ਕੁਛ ਨਹੀਂ ਕਰਿਆ ਹੈਗਾ ਬਾਕੀ ਇਹਦੇ ਕਲੱਚ ਬਾਈਕਾਂ ਦਾ ਪਾਈ ਹੋਈ ਆ ਕਲੱਚ ਪਲੇਟ ਕੋਈ ਦਿੱਕਤ ਨਹੀਂ ਹੈਗੀ ਵੈਸੇ ਜ਼ੋਰ ਮਰਾ ਕੇ ਦੇਖ ਲਾਂਗੇ ਇੱਕ ਵਾਰ ਜੇ ਨਾ ਮਾਰਦੇ ਜ਼ੋਰ ਤੁਹਾਨੂੰ ਆਪਾਂ ਸੈੱਟ ਕਰਾਂਗੇ ਠੀਕ ਹੈ ਜੀ ਹੁਣ ਆਪਾਂ ਫਿਰ ਕਹਿਣਾ ਮੈਂ ਪੁੱਛਦੇ ਹੀ ਆ ਗਏ ਛੇ ਸਟਾਫ ਵਰਕਰ ਆ ਮਸ਼ੀਨ ਇਹ 1-2-3-4-5-6 ਸਟਾਫ ਵਰਕਰ ਆ ਵੀ ਮਸ਼ੀਨ ਤਾਂ ਬਾਈ ਇਹ ਕਮੈਨ ਆ ਇਹ ਜਿਹਨੂੰ ਝੋਟਾ ਕਹਿੰਦੇ ਜਮਦੂਤਰਾ ਝੋਟਾ ਉਹ ਮਸ਼ੀਨਾਂ ਇਹ ਵੀ ਜਦ ਇਹ ਚੱਲਦੀਆਂ ਨਾ ਤਾਂ ਇਹ ਜਿੱਥੇ ਚੱਲ ਜਾਂਦੇ ਜਿਹੜੇ ਏਰੀਏ 'ਚ ਕਹਿੰਦੇ ਉਹ ਏਰੀਏ 'ਚ ਫੰਦ ਪਾ ਦਿੰਦੀ ਆ ਬਾਕੀ ਇਹ ਵੀ ਹੁਣ ਪਾਊਗੀ ਜਿਹੜਾ ਕੰਮ ਇਹਦਾ ਕਰਿਆ ਵੀ ਕਹਿਣਾ ਤਸੱਲੀ ਯੋਗ ਕਰਿਆ ਸਾਰਾ ਹੀ ਜਿਵੇਂ ਬਾਈ ਦੀਆਂ ਕੰਪਲੇਟਾਂ ਦੀਆਂ 5-7 ਵਿੱਚ ਜਿਵੇਂ ਤੁਹਾਨੂੰ ਤੁਸੀਂ ਦੇਖਿਆ ਹੀ ਆ ਪਿਛਲੀ ਵੀਡੀਓ ਸਾਡੀਆਂ 'ਚ ਵੀ ਸਾਰਾ ਆਪਾਂ ਕਰਦੇ ਰਹੇ ਇਹਦਾ ਬਹੁਤ ਗੰਦ ਕੱਢਿਆ ਵਿੱਚ ਦੇ ਦੇ ਹੁਣ ਬਾਕੀ ਜਿਹੜਾ ਹੋਰ ਆ ਮਾੜਾ ਮੋਟਾ ਉਹ ਵੀ ਨਿਕਲੇ ਜਾਣਾ ਬਾਕੀ ਤੁਹਾਨੂੰ ਮੈਂ ਮੀਟਰ ਦਿਖਾਉਣਾ ਇਹਦਾ ਜਿਹੜਾ ਕਿਵੇਂ ਕਿਆ ਸਿਸਟਮ ਦਾ ਮੀਟਰ ਦਾ ਸਾਰੀ ਗੱਲਬਾਤ ਆਉਣਾ ਚਲੋ ਕੈਬਨ ਦੇ ਚੱਲਦੇ ਹਾਂ ਆਪਾਂ ਕੈਬਨ ਦੇ ਵਿੱਚ ਆ ਗਏ
ਜਿੱਦਣ ਦਾ ਮਸ਼ੀਨ ਤੇ ਆਏ ਆ ਅੱਜ ਪਹਿਲੇ ਦਿਨ ਕੈਬਨ ਚ ਚੜੇ ਆ ਮੈਂ ਤੇ ਬਲਕਾਰ ਕਮਾਇਨ ਦੇ ਵੀ ਕੈਬਨ ਵੀ ਪਹਿਲਾਂ ਖੁੱਲਾ ਡੋਲਦਾ ਬੜਾ ਖੁੱਲਾ ਡੋਲਦਾ ਕੈਬਨ ਆ ਹੁਣ ਤੁਹਾਨੂੰ ਮੈਂ ਫਾਲਟ ਜਿਹੜਾ ਆਰ ਪੀ ਐਮ ਮੀਟਰ ਦਾ ਆਪਣੇ ਪੁਰਾਣਾ ਮੀਟਰ ਆ ਤਾ ਠੀਕ ਹੈ ਜੀ ਇਹ ਮੀਟਰ ਨਾ ਜਦੋਂ ਆਪਾਂ ਸਲੋਅ ਰੇਸ 'ਤੇ ਖੜੀ ਆ ਮੰਨ ਲਓ ਜਿਹੜੇ ਰੇਸ 'ਤੇ ਟੱਕ 'ਤੇ ਇਹ 1500 'ਤੇ ਚੱਲਦੀ ਸੀ ਠੀਕ ਹੈ ਜੀ ਇਹ ਮੀਟਰ ਨਵਾਂ ਨਿਊ ਮੀਟਰ ਲਾ ਤਾ ਹੁਣ ਨਿਊ ਮੀਟਰ ਜਿਹੜਾ ਆਪਣਾ ਇਹ ਚੱਲਦਾ 1500 'ਤੇ ਪ੍ਰੋਪਰ ਠੀਕ ਹੈ ਜੀ ਇਹਨੂੰ ਯਾਰ ਆਪਾਂ 1500 'ਤੇ ਕਰਦੇ ਹਾਂ ਉਹਦਾ ਹੁਣ ਇਸ ਟਾਈਮ ਰੇਸ ਜਿਹੜੇ ਟੱਕ 'ਚ ਨਾ ਮੰਨ ਲਓ ਆਹ ਟੱਕ 'ਚ ਰੇਸ 1500 ਦਿਖਾਉਂਦਾ ਨਵਾਂ ਮੀਟਰ ਉਹ ਲੈਣ ਵਾਲੇ 'ਚ ਇਹ 1500 ਦਿਖਾਉਂਦਾ ਠੀਕ ਹੈ ਜੀ ਇਹ ਮੀਟਰ ਦਿਖਾਉਂਦਾ ਆਪਾਂ ਨੂੰ ਉੱਥੇ 1700 ਚੱਕਰ 1300 200 ਚੱਕਰ ਇਹ ਘੱਟ ਦੱਸਦਾ ਤਾ ਇਹਦੇ ਕਰਕੇ ਨਾ ਮਸ਼ੀਨ ਦੀ ਜਿਹੜੀ ਖਿਚਾਈ ਤੀ ਉਹ ਵੀ ਥੋੜ੍ਹੀ ਜਿਹੀ ਉਹ ਤੀ ਵੀ 11 ਦਿਨ ਤਾਂ ਮੀਟਰ ਦਾ ਹੀ ਥੋੜ੍ਹਾ ਜਿਹਾ ਉਹਦਾ ਬਾਈ ਹੋਣੀ ਜਿਹੜੇ ਧਾਨਾਂ ਦੇ ਵਿੱਚ ਸਾਰਾ ਸੀਜ਼ਨ ਇਹਨਾਂ ਨੇ 1300 ਚੱਕਰ 'ਤੇ ਹੀ ਲਾ ਤਾ ਤੁਸੀਂ ਬਾਕੀ ਕਮੈਂਟ ਕਰਕੇ ਦੱਸਿਓ ਵੀ 1300 ਚੱਕਰ 'ਤੇ ਮਸ਼ੀਨ ਕੀ ਫੰਡਾ ਕਰਦੀ ਹੁੰਦੀ ਆ ਸਾਰਾ ਜਿਹੜੇ ਮੇਰੇ ਵੀਰ ਕਾਰੀਗਰ ਆ ਉਹਨਾਂ ਨੂੰ ਤਾਂ ਪਤਾ ਬਾਕੀ ਜਿਹੜੇ ਮੇਰੇ ਵੀਰ ਫਾਲਤੂ ਕਮੈਂਟ ਕਰਦੇ ਰਹਿੰਦੇ ਆ ਉਹਨਾਂ ਨੇ ਤਾਂ ਚਲੋ ਕਹਿਣਾ ਹੀ ਕਹਿਣਾ ਵੀ ਉਹ ਆਏ ਆ ਨੈਗੇਟਿਵ ਕਮੈਂਟ ਆਉਂਦੇ ਰਹਿੰਦੇ ਆ ਠੀਕ ਹੈ ਜੀ ਉਹਦੇ ਬਾਅਦ ਇਹ ਮੀਟਰ ਆ ਜਿਹੜਾ ਹੁਣ ਆਪਣਾ ਬਿਲਕੁਲ ਨੋਰਮਲ ਆ ਇਹ ਯਾਰ ਸਲੋਅ ਰੇਸ 'ਤੇ 1000 ਚੱਕਰ 'ਤੇ ਕੱਢਦਾ ਪੁਰਾਣਾ ਮੀਟਰ ਆ ਜਿਹੜਾ ਉਹ ਆਪਣਾ ਸਲੋਅ ਰੇਸ 'ਤੇ 1200 ਚੱਕਰ 'ਤੇ ਕੱਢਦਾ ਤਾਂ ਮਤਲਬ 200 ਚੱਕਰ ਦੱਸਦਾ ਜ਼ਿਆਦੇ ਜਦ ਇਹ ਵੀਰੋ ਨੇ ਮਸ਼ੀਨ ਚਲਾਉਂਦੇ ਤੇ ਪਰ ਫੋਰਮੈਨ ਚਲਾਉਂਦਾ ਤਾ ਕਮੈਨ ਨੂੰ ਡਰਾਈਵਰ ਫੋਰਮੈਨ ਉਹਨਾਂ ਦਾ ਵਿਆਹ ਕੋਈ ਕਸੂਰ ਨਹੀਂ ਹੈਗਾ ਵੀ ਜਾਂ ਮੀਟਰ ਡੈਡ ਨਿਕਲ ਗਿਆ ਉਹ ਜਾਂ ਮੰਨ ਲਓ ਕਹਿਣ ਦਾ ਭਾਵ ਇੱਧਰ ਉਹ ਇਹ ਮੀਟਰ 'ਤੇ 1500 ਚੱਕਰ ਕਰ ਲੈਂਦੇ ਤੇ ਤਾਂ ਕਹਿਣ ਦਾ ਭਾਵ ਅਸੈਂਬਲੀ ਆ ਜਿਹੜੀ ਉਹ 1300 ਚੱਕਰਾਂ 'ਤੇ ਚੱਲਦੀ ਸੀ ਬਸ ਇਹੀ ਥੋੜ੍ਹਾ ਜਿਹਾ ਇਹ 'ਚ ਜਿਹੜਾ ਕਹਿਣ ਦਾ ਭਾਵ ਵੀ ਖਰਾਬੀ ਦਿੱਕਤ ਜ਼ਿਆਦਾ ਥੋੜ੍ਹੀ ਜਿਹੀ ਇਹ ਤੀ ਬਾਕੀ ਜਿਹੜਾ ਖਿਚਾਈ ਵਾਲਾ ਕੰਮ ਤਾਂ ਉਹ ਤਾਂ ਤੁਸੀਂ ਦੇਖਿਆ ਜੀ ਵੀ ਗੈਰ ਡਰੰਮ ਦੀਆਂ ਪੱਤੀਆਂ ਹੁੰਦੀਆਂ ਸਾਰਿਆਂ ਨੂੰ ਪਤਾ ਹੀ ਆ ਤਾਂ ਵੀ ਜਿਹੜੀ ਮੇਨ ਗੈਰ ਡਰੰਮ ਦੀ ਪੱਤੀ ਨਹੀਂ ਉਹ ਤਾਂ ਕੰਬਾਈਨ ਖਿਚਾਈ ਨਹੀਂ ਕਰਦੀ ਚਲੋ ਹੁਣ ਤੁਹਾਨੂੰ ਇੰਜਣ ਦਿਖਾਉਣਾ ਇਹਦਾ ਅੱਜ ਕੰਬਾਈਨ ਦਾ ਆਪਾਂ ਤਾਂ ਇੰਜਣ ਪਰ ਵੀ ਚੜ੍ਹੇ ਉਦਣ ਦੇ ਲਓ ਜੀ ਆਇਆ ਆ ਗਏ ਆਪਾਂ ਉੱਪਰ ਲਾਲ ਇਨੋ ਇੰਜਣ ਹੈ ਇਹਦੇ ਵਿੱਚ ਇੰਜਣ ਦਾ ਮੰਨ ਲਓ ਤੁਸੀਂ ਕਹਿਣ ਦਾ ਭਾਵ ਵੀ ਤੂਫਾਨ ਹੈ ਇੰਜਣ ਇਹ ਜਿਹੜੇ ਲਾਲ ਇਨੋ ਟਰਬੋ ਆਉਂਦੇ ਆਪਣੇ ਬਾਕੀ ਤਾਂ ਸਿਸਟਮ ਸਾਰਾ ਸੇਮ ਹੀ ਹੈ ਇਹਦਾ ਬਾਕੀ ਉਹ ਮਸ਼ੀਨ ਖੁੱਲ੍ਹੀ ਡੁੱਲੀ ਬੜੀ ਆ ਉੱਪਰ 'ਤੇ ਚਲੋ ਦਿਖਾਵਾਂਗੇ ਹੁਣ ਤੁਹਾਨੂੰ ਗੇੜਾ ਪਾ ਕੇ ਵੀ ਗੁਰਪ੍ਰੀਤ ਕਿਆ ਕਰੀ ਜਾਂਦਾ ਤੂੰ ਹੁਣ ਟਾਂਕਾ ਜਾਂ ਫਿਰ ਰਾਤ ਨੂੰ ਨਾ ਕਹੀਂ ਬੱਲਮ ਬਲਦੇ ਆ ਹੋ ਨਾ ਪਰਸੋਂ ਕਿਆ ਹੋ ਗਿਆ ਉਹਦਾ ਹੈ ਇਹ ਬਾਈ ਮਸ਼ੀਨ 'ਤੇ ਰੱਖਿਆ ਗੁਰਪ੍ਰੀਤ ਨਾਲ ਕਿਆ ਹਾਲ ਆ ਵੀਰੇ ਕਿਹੜਾ ਪਿੰਡ ਆ ਤੇਰਾ ਚਿਮਨਾਲ ਗੁਰਪ੍ਰੀਤ ਦੇ ਨਾਲੇ ਕੋਲ ਦਾ ਹੀ ਆ ਪਿੰਡ ਇੱਕੋ ਪਿੰਡ ਦਾ ਤੁਸੀਂ ਠੀਕ ਆ ਠੀਕ ਆ ਪੂਰੀ ਚਲਾਉਣਾ ਦੰਨਾ ਫਰਾਟੇ ਚੁਕਾਉਣਾ ਟਾਇਰ ਪੰਗਰ ਲੈ ਹੈ ਕਿੰਨੇ ਕੁ ਚੁਕਾ ਦਿੰਦਾ ਹਾਂ ਗੁਰਪ੍ਰੀਤ ਚਾਹ ਪੀ ਲਾ ਵੀਰੇ ਲਾ ਦਿੰਦਾ ਮੈਂ ਲਾ ਦਿੰਦਾ ਕੋਈ ਨੀ ਤੂੰ ਫਿਰ ਰਾਤ ਨੂੰ ਨਾ ਔਖਾ ਹੋਈ ਮੇਰਾ ਵੀਰ ਬਾਈ ਪਹਿਲਾ ਡਰਾਈਵਰ ਦੇਖਿਆ ਇਹ ਜਾ ਜਿਹੜਾ ਅੱਖਾਂ ਸਾਰੀ ਰਾਤ ਜਾਗ ਕੇ ਕੱਢ ਕੇ ਦੂਏ ਦਿਨ ਮਸ਼ੀਨ ਤੇ ਸਾਜਰੇ ਭੱਜਿਆ ਹੋਇਆ ਇਹਨੂੰ ਐਂਦਾ ਵੀ ਨਹੀਂ ਮਸ਼ੀਨ ਦਾ ਕੰਮ ਨਿਭਣਾ ਹੀ ਬੰਦੇ ਆਉਂਦੇ ਨਹੀਂ ਹੈਗੇ ਅਗਲਾ ਕਹਿੰਦਾ ਮੇਰੇ ਲਾਈਟ ਪੈ ਗਈ ਯਾਰ ਮੈਂ ਕੱਲ੍ਹ ਨੂੰ ਆਊਂਗਾ ਰਾਤ ਤਾਂ ਨੀ ਫਿਰ ਰਾਤ ਤਾਂ ਨੀਂਦ ਵਧੀਆ ਆ ਗਈ ਪਰਸੋਂ ਫਿਰ ਕੀ ਬੰਨਦਾ ਰਿਹਾ ਸਾਰੀ ਰਾਤ ਅੱਖਾਂ ਪਰ ਚਾਹ ਪੱਤੀ ਮੰਗਾ ਤੀ ਹੋਣੀ ਘਰਦਿਆਂ ਦੀ ਚੱਲੀ ਚਲ ਚੱਲ ਆ ਗਿਆ ਬਾਕੀ ਇਹਨਾਂ ਕੱਟਣ ਨੂੰ ਸਾਰਾ ਗਰੀਸ ਪਾਣੀ ਕਰਤਾ ਇਹ ਆਪਣਾ ਓਕੇ ਆ ਇਹਨੂੰ ਫਿਲਟਰ ਪਾ ਕੇ ਇੱਕ ਵਾਰ ਲੀਵਰ ਲਾ ਕੇ ਜ਼ਰੂਰ ਦੇਖਾਂਗੇ ਥੋੜ੍ਹੀ ਜਿਹੀ ਇਹਦੇ ਕਮਲਾ ਸ਼ਾਫਟ ਆ ਜਿਹੜੀ ਆਵਾਜ਼ ਕਰਦੀ ਸੀ ਉਹ ਵੀ ਦੇਖਾਂਗੇ ਕਾਹਤੇ ਕਰਦੀ ਸੀ ਵੈਸੇ ਸੈੱਟ ਤਾਂ ਕਰਤੀ ਸੀ ਕਿਉਂਕਿ ਜਿਹੜਾ ਇਹਦਾ ਅੰਦਰਲਾ ਸੈਂਟਰ ਹੁੰਦਾ ਨਾ ਆਪਣੇ ਕਟਰ ਵਾਲੇ ਦਾ ਇਹ ਸੈਂਟਰ ਥੋੜ੍ਹਾ ਜਿਹਾ ਆਊਟ ਤਾਂ ਮੂਹਰੇ 'ਤੇ ਉਹ ਵੈਸੇ ਮਾੜੀ ਜਿਹੀ ਹਲਾਈ ਤਾਂ ਜ਼ਰੂਰ ਤੀ ਪਰ ਹਜੇ ਚਲਾ ਕੇ ਪਤਾ ਲੱਗੂਗਾ ਅਸਲੀ ਤਾਂ ਬਾਕੀ ਹੁਣ ਰੱਬ ਰਾਖਾ ਮਿੱਤਰਾਂ ਦਾ ਅਤੇ ਵੀ ਕੋਸ਼ਿਸ਼ ਤਾਂ ਪੂਰੀ ਕਰੀ ਆ ਵੀ ਕਹਿਣਾ ਵਾ ਜਿਵੇਂ ਕੰਪਨੀ 'ਚੋਂ ਮਸ਼ੀਨ ਆਉਂਦੀ ਆ ਉੱਦਾਂ ਹੀ ਮਸ਼ੀਨ ਬੰਨ ਕੇ ਛਿੜਤੀ ਚਲੋ ਮਿਲਦੇ ਹੀ ਹੁਣ ਕਰਦੇ ਹਾਂ ਆਪਾਂ ਬਰਮ ਬਰਮ ਪਾ ਕੇ ਫਿਰ ਜੀ ਕਰਦੇ ਹਾਂ ਸਟਾਰਟਿੰਗ ਸਾਨੂੰ ਬਾਈ ਕੰਮ ਲਾਉਂਦੇ ਹਾਂ ਹੁਨਰ ਕਹਿ ਰਹੇ ਗੱਲ ਜੀ ਬਾਈ ਜਿਹੜੀ ਮੈਂ ਸਵੇਰੇ ਤੁਹਾਨੂੰ ਨਾ ਗੱਲ ਕਹਿੰਦਾ ਤਾ ਵੀ ਇਹ ਏਰੀਏ ਦੇ ਕਹਿਣ ਦਾ ਭਾਵ ਵੀ ਬਹੁਤ ਜ਼ਿਆਦਾ ਪਿਆਰ ਵੀਰ ਮਿਲਣ ਆ ਰਹੇ ਆ ਵੀ ਇੰਨੀ ਮਨ ਨੂੰ ਖੁਸ਼ੀ ਹੁੰਦੀ ਆ ਨਾ ਇਹ ਚੀਜ਼ਾਂ ਦੇਖ ਕੇ ਇਹ ਮੈਂ ਤੁਹਾਨੂੰ ਵਾਰ ਵਾਰ ਹੀ ਕਹਿੰਦਾ ਵੀ ਇਹ ਚੀਜ਼ਾਂ ਪੈਸੇ ਗੱਲ ਵੀ ਨਹੀਂ ਖਰੀਦੀਆਂ ਜਾ ਸਕਦੀਆਂ ਬਾਕੀ ਵੀਰ ਉਹਨੇ ਮਿਲਣ ਆਏ ਆ ਆਪਣੇ
ਸਤਿ ਸ਼੍ਰੀ ਅਕਾਲ ਅੰਕਲ ਜੀ ਕਿਹੜੇ ਪਿੰਡ ਤੋਂ ਆਏ ਜੀ ਜੰਡਲਾ ਖੜਤਾ ਜੀ ਇਹ ਵੀਰ ਆਪਣੇ ਵੀਡੀਓ ਦੇਖਦਾ ਅੰਕਲ ਨੂੰ ਕਹਿੰਦਾ ਵੀ ਮਿਸਤਰੀ ਨੂੰ ਮਿਲਾ ਕੇ ਲਿਆ ਇਹ ਆਪਣਾ ਕਿਹੜਾ ਏਰੀਆ ਜੀ ਇਹ ਵੀਰ ਆਪਣੇ ਜਿਹੜਾ ਡਰਾਈਵਰ ਹੈ ਨਾ ਮੁੰਡਾ ਆਪਣੇ
ਅੱਜ ਰਾਤ ਤੇ ਜਿੱਥੇ ਜੀ ਮਸ਼ੀਨ ਲੈ ਕੇ ਜਾਣਾ ਨਾ ਉੱਥੇ ਤੇ ਫੋਨ ਆਈ ਜਾਂਦੇ ਆ ਵੀ ਕੰਮ 10-12 ਤਰੀਕ ਨੂੰ ਚੱਲ ਪੈਣਾ ਉਹਦੇ ਕਰਕੇ ਫਿਰ ਥੋੜਾ ਜਿਹਾ ਉਹ ਕਰਨਾ ਪੈਣਾ ਇਹ ਬਾਈ ਉਹਨਾਂ ਕੋਲੇ ਵੀ ਕਿਹੜੀ ਕੰਬਾਈਨ ਅੰਕਲ ਆਪਣੇ ਕੋਲੇ ਗੁਰੂ ਨਾਨਕ ਕੰਬਾਈਨ ਠੀਕ ਆ ਆਪੇ ਚਲਾਉਂਦੇ ਜੀ ਫਿਰ ਇਹ ਮੁੰਡਾ ਚਲਾਉਂਦਾ ਹੋਣਾ ਠੀਕ ਆ ਅੱਜ ਕੱਲ੍ਹ ਤਾਂ ਅੱਜ ਤੇ 3-4 ਸਾਲ ਤੱਕ ਤਾਂ ਬਾਅਦ ਇਹੋ ਜਿਹਾ ਮਨ ਆਉਣਾ ਵੀ ਮਾਲਕਾਂ ਨੂੰ ਆਪੇ ਚਲਾਉਣੇ ਪੈਣੇ ਆ ਜੇ ਜਿਹੜਾ ਆਪ ਸਿੱਖ ਜੂਗਾ ਕਾਰਾਗਿਰੀ ਉਹ ਕਾਮਯਾਬ ਹੋ ਜੂਗਾ ਨਹੀਂ ਤਾਂ ਕੰਮ ਅੱਜ ਸਾਨੂੰ ਇੰਨੀਆਂ ਫੋਟੋ ਆਉਂਦੀਆਂ ਮਸ਼ੀਨਾਂ ਦੀਆਂ ਵੀ ਬਾਈ ਬਕਾ ਦੇ ਸਾਡਾ ਕੋਈ ਕਹਿੰਦਾ ਸਟਾਫ ਭੱਜ ਗਿਆ ਕੋਈ ਕਹਿੰਦਾ ਪੈਸੇ ਪਾ ਕੇ ਆਇਆ ਹੀ ਨਹੀਂ ਹਾਂਜੀ ਹਾਂਜੀ ਹੋਰ ਸੁਣਾਓ ਬਾਈ ਬਸ ਠੀਕ ਠਾਕ ਕਿਵੇਂ ਚੱਲਦਾ ਖੇਤੀਬਾੜੀ ਦਾ ਕੰਮ ਵਧੀਆ ਜੀ ਵਧੀਆ ਤੁਹਾਡਾ ਤਾਂ ਕੰਮ ਲੇਟ ਚੱਲੂਗਾ ਨਾ ਹਾਂ ਲੇਟ ਜੀ ਕਿੰਨੀ ਤਰੀਕ ਨੂੰ ਚੱਲ ਜਾਂਦਾ ਜੀ ਸਾਡੇ ਅਪ੍ਰੈਲ ਚੱਲੂ ਜੀ ਅਪ੍ਰੈਲ ਠੀਕ ਹੈ ਜੀ ਚਲੋ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਇੱਧਰ ਆਹ ਬਾਈ ਹੁਣੀ ਵੀ ਆਏ ਹੋਏ ਆ ਤੁਹਾਡਾ ਕਿਹੜਾ ਏਰੀਆ ਜੀ ਅੱਛਾ ਲੋਕਲ ਤੋਂ ਹੀ ਆਏ ਹੋ ਠੀਕ ਆ ਤੁਹਾਡੇ ਦਰਸ਼ਨ ਕਰਨਾ ਨਾ ਦੋ ਵੀਰੇ ਆਹ ਗੱਲ ਨਾ ਕਿਹਾ ਕਰੋ ਯਾਰ ਦਰਸ਼ਨ ਕਰਨਾ ਆਪਾਂ ਕਿਤੇ ਗੁਰੂ ਪੀਰ ਥੋੜ੍ਹੀ ਆ ਕੋਈ ਆਪਾਂ ਸਾਦੇ ਇਨਸਾਨ ਆ ਤੁਹਾਡੇ ਵਰਗੇ ਹੀ ਆ ਬਸ ਥੋੜ੍ਹਾ ਜਿਹਾ ਇੰਨੀ ਵੀ ਥੋੜ੍ਹੀ ਜਿਹੀ ਮਿਹਨਤ ਕਰ ਲੈਂਦੇ ਹਾਂ ਹਨਾ ਤੁਸੀਂ ਸਾਡੇ ਕੰਮ ਨੂੰ ਪਸੰਦ ਕਰਦੇ ਹੋ ਉਹਦੇ ਕਰਕੇ ਵਧੀਆ ਲੱਗਦਾ ਸਾਨੂੰ ਵੀ ਹੋਰ ਸੁਣਾਓ ਮਸ਼ੀਨਾਂ ਦਾ ਕੰਮ ਕਰਦੇ ਹੋ ਚਲਾਉਂਦੇ ਹੋ ਠੀਕ ਹੈ ਕਿਹੜੀ ਰੀ ਚਲਾਉਣੀ ਆ ਹੁਣ ਬਲਕਾਰੇ ਚਲਾਉਂਦੇ ਹੋ ਕਿਹੜਾ ਮਾਡਲ ਤੁਹਾਡੇ ਕੋਲ ਕਿਵੇਂ ਚੱਲਦੀਆਂ ਉਹ ਇਹ ਇਹ ਮਸ਼ੀਨ ਯਾਰ ਦਾਣੇ ਬੜੇ ਮਾਰਦੀ ਹੈ ਕਹਿੰਦਾ ਬਾਈ ਕਹਿੰਦਾ ਸਹੀ ਗੱਲ ਇਹ ਵੀ ਚੱਕ ਮਸਲਾ ਤਾਂ ਚੱਕਰਾਂ ਦਾ ਹੀ ਪਿਆ ਸਾਰਾ ਹੈਨਾ ਹਾਂਜੀ ਹਾਂਜੀ ਹੋਰ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਕੱਲ ਨੂੰ ਦਾ ਜਿਹੜਾ ਟੂਰ ਆਪਣਾ ਫੌਜੀ ਦੀ ਕੰਬਾਈਨ ਦਾ ਉੱਥੇ ਹੀ ਪਹੁੰਚਾਂਗੇ ਇਹਦਾ ਤਾਂ ਕੰਮ ਮੰਨ ਲਓ ਅੱਜ ਲੀਵਰ ਲਾ ਦਾਂਗੇ ਕਰਕੇ ਵੀ ਸੈੱਟ ਫਿਰ ਮਿਲਦੇ ਹਾਂ ਜੀ ਇਹ ਬਾਈ ਉਹਨੇ ਵੀ ਆਪਾਂ ਨੂੰ ਸਪੈਸ਼ਲ ਮਿਲਣ ਆਏ ਆ ਕਿੱਥੇ ਤੋਂ ਆਏ ਅੰਕਲ ਜੀ ਅਸੀਂ ਚੱਕ ਪੰਜ ਕੋਈ ਤੋਂ ਆਏ ਹਾਂ ਜੀ ਕਿੰਨੇ ਕਿਲੋਮੀਟਰ ਦਾ ਹੈਗਾ ਉਰੇ ਤੇ 50 ਕਿਲੋਮੀਟਰ 50 ਕਿਲੋਮੀਟਰ ਪਤੇ ਮਿਲਣਾ ਹੈ ਇਹ ਵੀਰ ਆਪਣੇ ਇਹ ਜੀ ਰੋਡਾਲੀ ਤੋਂ ਮੁਕਤਸਰ ਤੋਂ ਅੱਛਾ ਭਾਣਜਾ ਤੁਹਾਡਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਅੱਛਾ ਕੰਬਾਈਨਾਂ ਹੀ ਚਲਾਉਂਦੇ ਤੁਸੀਂ ਵੀ ਠੀਕ ਹੈ ਠੀਕ ਕਿਹੜੀ ਕੰਬਾਈਨ ਰੱਖੀ ਹੈ ਜੀ ਕਰਤਾਰ ਜੀ ਕਿੰਨਾ ਮਾਡਲ ਜੀ 10 ਠੀਕ ਹੈ ਜੀ ਕਿਵੇਂ ਚੱਲਦਾ ਕੰਮਕਾਰ ਵਧੀਆ ਚੱਲਦੀ ਆ ਮਾਲਕ ਵਧੀਆ ਹੀ ਰੱਖੇ ਜੀ ਹੋਰ ਸੁਣਾਓ ਇੱਧਰ ਕਿਵੇਂ ਆਏ ਫਿਰ ਅੱਜ ਤੁਹਾਨੂੰ ਮਿਲਣ ਆਏ ਸਪੈਸ਼ਲ ਮਿਲਣ ਆਏ ਹੋ ਬਹੁਤ ਧੰਨਵਾਦ ਵੀਰੇ ਤੁਹਾਡਾ ਬਹੁਤ ਮਨ ਖੁਸ਼ ਹੁੰਦਾ ਇਹ ਚੀਜ਼ਾਂ ਦੇਖ ਕੇ ਹੋਰ ਵਧੀਆ ਜੀ ਚਲੋ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਗੁਰਪ੍ਰੀਤ ਹੋ ਜੂਗਾ ਅੱਜ ਬਾਲ ਫਿੱਟ ਇਹਦਾ ਪੰਗਾ ਹੀ ਆ ਨਾ ਇਹਦੇ ਨਾਲ ਉਹਦਾ ਨਵੇਂ ਲਾ ਲਵੇ ਨਾ ਉਹ ਠੀਕ ਆ ਕੰਮ ਬਾਕੀ ਸਾਰੀ ਮਸ਼ੀਨ ਤਿਆਰ ਹੋਊਗੀ ਬਸ ਮੰਨ ਲਓ ਇੱਕ ਜਿਹੜਾ ਬਲ ਆਇਆ ਨਾ ਥੋੜ੍ਹਾ ਜਿਹਾ ਨਾਲ ਕਿਤੇ ਖਹਿ ਕੇ ਚੱਲਦਾ ਉਹਦੇ ਕਰਕੇ ਦਿੱਕਤ ਆਈ ਜਾਂਦੀ ਆ ਵੀ ਨਾ ਬਲ ਲਾਉਣਾ ਨਾਲ ਉਹਦਾ ਨਵਾਂ ਪਾਉਣਾ ਚੰਗਾ ਬਾਈ ਹੈਗਾ ਨਹੀਂ ਤੂੰ ਕਹਿ ਦੰਦ ਕੱਢੀ ਜਾਂਦਾ ਹੈ ਮੇਰੇ ਕਹਿੰਦੀ ਔਖਾ ਔਖਾ ਜਿਹਾ ਦੇਖਦਾ ਅੱਜ ਵੀ ਬਾਈ ਮੋਬਾਈਲ ਜਿਹਾ ਲੈ ਕੇ 10 ਮਿੰਟ ਹੋਏ ਮੇਰੇ ਕੋਲ ਨੂੰ ਆ ਜਾਂਦਾ ਵੀ ਪਤਾ ਨਹੀਂ ਕਿਆ ਕਰੂਗਾ ਮੇਰੀ ਵੀਡੀਓ ਬਣਾ ਕੇ ਹੈ ਯੂਟਿਊਬ 'ਤੇ ਪਾਵਾਂਗੇ ਵੀਰੇ ਡਰਨਾ ਤੈਨੂੰ ਕਮੈਂਟਾਂ ਵਾਲਾ ਮਹਿਕਮੇ 'ਚ ਜੋੜਾਂਗੇ ਬਾਕੀ ਬਾਈ ਇਹ ਬਲਾਂ ਨਾਲੋਂ ਤਾਂ ਨਾ ਜੇ ਬਣਾਉਣੇ ਨਾਲੋਂ ਤਾਂ ਬਣਾਉਣੇ ਦਾ ਥੋੜ੍ਹਾ ਚਲੋ ਅਸੀਂ ਤਾਂ ਮਜਬੂਰੀ 'ਚ ਬਣਾਏ ਹਾਂ ਨਹੀਂ ਬਣਾਉਣੇ ਤਾਂ ਇਹ ਚਾਹੀਦੇ ਨਹੀਂ ਇਹ ਤਾਂ ਕਹਿਣ ਦਾ ਭਾਬੀ ਨਵੇਂ ਜਿਹੜੇ ਬਣੇ ਬਣਾਏ ਆਉਂਦੇ ਨਾ ਮੇਰੇ ਹਿਸਾਬ ਇੱਕ ਸਿਸਟਮ ਦੇਖਿਆ ਵੀ ਜਿਹੜੀ ਛਾਪਟ ਆ ਨਾ ਇਹ ਤਾਂ ਚੁੱਪ ਕਰਕੇ ਛਾਪਟ ਨਵੀਂ ਪਾ ਦੇਵੇ ਕੋਈ ਫਰਕ ਨਹੀਂ ਪੈਂਦਾ ਅੰਦਰ ਤਾਂ ਖਾਲੀ ਪੈ ਪਏ ਹੁੰਦਾ ਬਸ ਸਿਰਿਆਂ ਦੀ ਥੋੜ੍ਹੀ ਛਾਪਟ ਹੁੰਦੀ ਹੈ ਇਹ ਹੋਰ ਤਾਂ ਕੁਝ ਨਹੀਂ ਹੁੰਦਾ ਇਹਦੇ ਵਿੱਚ ਪਾਉਣ ਨੂੰ ਚਲੋ ਬਾਕੀ ਹੁਣ ਗੇੜਾ ਹੀ ਪਾਉਣਾ ਇਹਨੂੰ ਹੁਣ ਤਾਂ ਅਸੀਂ ਫੀਟਰ ਵੀ ਖੜਾ ਕਰਾ ਲਿਆ ਬੰਦਿਆਂ ਦੇ ਬੰਦੇ ਇਕੱਠੇ ਕਰੇ ਆਏ ਹੋਏ ਤੇ ਵੀਰ ਆਪਣੇ ਮਿਲਣ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਦੇਖੋ ਕਿੰਨਾ ਪਿਆਰ ਦਿੰਦੇ ਆ ਨਾ ਸਬਸਕ੍ਰਾਈਬਰ ਵੀਰ ਕਿੱਥੇ ਕਿੱਥੇ ਤੋਂ 50-50 ਕਿਲੋਮੀਟਰਾਂ ਵੱਤੋਂ 80-80 ਕਿਲੋਮੀਟਰਾਂ ਵੱਤੋਂ ਮੇਰੇ ਵੀਰ ਮਿਲਣ ਆਉਂਦੇ ਆ ਮੈਂ ਕਹਿੰਦਾ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਕਰਜ਼ਦਾਰ ਹੋ ਗਿਆ ਵੀ ਇੰਨਾ ਕਰਜ਼ ਦੇਣਾ ਔਖਾ ਇੰਨੇ ਪਿਆਰ ਦਾ ਮੁੱਲ ਮੋੜਨਾ ਬਹੁਤ ਔਖਾ ਬਾਈ ਬਾਕੀ ਜਿਹੜੇ ਵੀਰ ਮੇਰੇ ਕਹਿੰਦੇ ਆ ਬਾਈ ਪਿੰਡ ਆ ਕੇ ਜਾਈ ਤਾਂ ਵੀਰੇ ਨਹੀਂ ਆ ਸਕਿਆ ਨਾ ਉਹਦੇ ਵਾਸਤੇ ਮਾਫ਼ ਕਰਿਓ ਕਿਉਂ ਆਇਆ ਟਾਈਮ ਬਾਈ ਥੋੜ੍ਹਾ ਹੁਣ ਗੁਜਰਾਤ ਦਾ ਕੰਮ ਵੀ ਵਾ 5 ਤਰੀਕ ਨੂੰ ਮਸ਼ੀਨ ਕਹਿੰਦੇ ਆ ਤੋਰਨੇ ਨੂੰ ਵੀ ਦੇਖੋ 5 ਹੁੰਦੀ ਆ ਕਿ 6 ਹੁੰਦੀ ਆ ਵੀ ਜਾਣੀ ਤਿਆਰੀਆਂ 'ਚ ਆ ਕੰਮ ਉੱਧਰ ਵੀ ਕਹਿੰਦੇ ਜਿਹੜੇ ਆਪਣੇ ਬੰਦੇ ਜਾਂਦੇ ਆ ਨਾ ਜਿਹਨਾਂ ਦਾ ਆਪਾਂ ਨੇ ਜਾਣਾ ਉਹਨਾਂ ਦੇ ਫੋਨ ਆਉਂਦੇ ਆ ਤਾਂ ਉਹ ਕਹਿੰਦੇ ਵੀ ਬਸ ਕੰਪਲੀਟ ਆ ਰੈਡੀ ਦਾ ਹਜੇ ਤੁਹਾਨੂੰ ਬਸ ਮਸ਼ੀਨ ਵੀ ਰਿਪੇਅਰ ਕਰਨੀ ਆ
ਸਵੇਰ ਕਰਕੇ ਫਿਰ ਜਾਵਾਂਗੇ। ਪਹਿਲਾਂ ਬਾਈ ਹਾਂ ਤੈਨੂੰ ਕਿਆ ਹੋ ਗਿਆ ਅੱਜ? ਕੁਛ ਨਹੀਂ, ਨਿਕਲ ਗਿਆ ਹਸਪਤਾਲ, ਨਿਕਲਣਾ ਕਿਹਾ ਮਾਸ ਫਿਰ ਗਿਆ ਤੇ ਕਚਰੇ ਵਾਲਾ ਕਿਹੜੇ ਹਸਪਤਾਲ ਨਿਕਲਿਆ? ਬੜਾ ਕਚਰਾ ਕਰਨ ਡੇਲੇ ਦਾ ਨਾ ਵਿੱਚ ਚਲ ਗਏ, ਫਿਰ ਹੁਣ ਉੱਥੇ ਆਸ਼ੀਰਵਾਦ ਵਾਲਿਆਂ ਨੇ ਕਢਾਉਣਾ। ਠੀਕ ਹੈ ਚਲ ਲਓ ਜੀ ਬਾਈ, ਸਟਾਰਟ ਕਰਕੇ ਪਾਤਾ ਗੇੜਾ, ਹਜੇ ਤਾਂ ਚੱਕਰੇ ਚੱਕ ਲਾ ਦੇ ਲੀਵਰ ਲਾ ਦੇ, ਬਾਕੀ ਸਟਾਰਟ ਕਰਕੇ ਪਾਤਾ ਗੇੜਾ। ਗੇਟ ਦੇਖੋ ਬਾਈ ਕਿਵੇਂ ਕਿਵੇਂ ਮਾਰਿਆ ਕਰਦਾ ਕੱਢ ਕੇ ਬਾਹਰ, ਹੈ ਇੰਨਾ ਫਰਕ ਤਾ ਜੀ, ਦੇਖੋ ਕਿਵੇਂ ਮਾਲ ਨਿਕਲਦਾ, ਜਿਹਦੇ ਧਾਨ ਕਿਵੇਂ ਨਿਕਲਦੇ ਆ, ਬਹੁਤ ਆਵਾ ਬਾਈ ਹੁਣ ਬਾਹਰ ਦੇਖੋ ਪੂਰਾ। ਤੁਹਾਨੂੰ ਮੈਂ ਕੱਪੜਾ ਦਿਖਾਉਣਾ ਕਰਕੇ ਇਹਦੇ ਕੋਲ, ਆਹ ਦੇਖੋ ਕਿਵੇਂ ਕੱਪੜਾ ਹਿਲਦਾ, ਇੰਨੀ ਹਵਾ ਚਾਹੀਦੀ ਆ। ਬਾਕੀ ਹਜੇ ਮੈਂਟੇਨੈਂਸ ਪੂਰਾ ਕਰਤਾ, ਕਰਨ ਤੋਂ ਬਾਅਦ ਹੁਣ ਅੱਜੇ ਹੁਣੇ ਲੀਵਰ ਲਾਇਆ ਹੀ ਆ ਹਜੇ, ਬਾਕੀ ਜਿਹੜੇ ਬਲ ਲਾਏ ਆ ਬਾਰ ਦੇਖੋ ਕਿਵੇਂ ਮਾਲ ਨਿਕਲਦਾ ਬਾਹਰ, ਹੁਣ ਇਹਦਾ ਦੇਖਦੇ ਹਾਂ ਚੱਕਰ ਚੁੱਕਰ ਕਰਕੇ ਪੂਰੇ ਵੀ ਕਿੰਨੇ ਦੇ ਚੱਲਦੀ ਆ। ਹਜੇ ਤਾਂ ਨਹਾ ਕਿਆ ਲੱਗਦਾ, ਲੀਵਰ ਲਾਇਆ ਤਾ, ਲੀਵਰ ਲਾਉਣ ਤੇ ਇਹਦੇ ਸਤਾ ਬੱਕਰਾਂ ਦੇ ਸਰੀਏ ਨੇ ਜਿਹੜੇ ਗੇੜ, ਗੁਰਪ੍ਰੀਤ ਲੱਗਦਾ ਕੋਈ? ਹਾਂਜੀ ਹਾਂ ਲੱਗ ਜਾਂਦੇ, ਹਾਂ ਚੱਕ ਦੇ ਮੇਰਾ ਵੀਰ ਇਹਨਾਂ ਨੂੰ ਉੱਪਰ ਚੱਕੀ, ਹਾਂ ਮਨ ਗੇੜ ਦੇ ਉਹ ਦੇ ਉਹ ਲੱਗਦੇ ਆ ਨਾ, ਉਹਦੇ ਕਰਕੇ ਥੋੜੀ ਆਵਾਜ਼ ਹੀ ਆਉਂਦੀ ਸੀ ਗੇੜ ਦੇ, ਚੱਕੇ ਜਾਂਦੇ ਗੁਰਪ੍ਰੀਤ ਮਾੜੇ ਮਾੜੇ ਘਰ ਜ਼ਿਆਦਾ ਨਾ ਚੱਕੀ, ਮਾਲ ਰੋਕਣ ਵੀ ਲੱਗ ਜਾਂਦੇ ਆ ਇਹ, ਜਿੰਨੇ ਅੜਦੇ ਆ ਜਿਹੜੇ, ਹਾਂ ਆਪਾਂ ਮੋਗਾ ਹੀ ਵਫੜੇ ਦੇ ਵਿੱਚ ਨੂੰ ਬੱਚੇ ਵੜ ਜਾ ਰਾਹ ਦੀ ਵਿੱਚ ਮਾਰ ਦਈਏ ਤੈਨੂੰ, ਹੈਂ ਵੜ ਜਾਂਦਾ ਦੇਖ ਲਾ, ਕੱਢਣਾ ਕੋਈ ਨਹੀਂ ਸੀ ਜੇ ਫਸ ਗਿਆ ਵਿੱਚ, ਚੱਲ ਫਿਰ ਦੇਖੀਏ ਜਰਾ, ਲੈ ਓਏ ਗੁਰਪ੍ਰੀਤ ਪਰੇ ਹੋਇਆ ਦੇਖੀਏ ਰਾਜੀ ਵਿੱਚ ਵੜਦਾ, ਹੈਂ ਕਿੱਥੇ ਨੂੰ ਵੜੇ, ਖੜ੍ਹ ਵੜੇਗਾ ਇੱਥੇ ਨੂੰ ਵੜੂਗਾ, ਇੱਥੇ ਨੂੰ ਵੜੂਗਾ ਰਾਜੂ, ਲੈ ਬਈ ਰਾਜੂ ਕੱਢਣਾ ਕੋਈ ਨਹੀਂ, ਅਸੀਂ ਔਖਾ ਤਾਂ ਹੋਏਗਾ ਜੀ, ਅਸੀਂ ਕੱਢਣਾ ਕੋਈ ਨਹੀਂ, ਤੈਨੂੰ ਇੰਨੀ ਗੱਲ ਦੱਸਤੀ, ਫਿਰ ਨਾ ਕਹੀਂ ਵੀ ਵਿੱਚ ਫਸਾ ਤਾ ਮੈਨੂੰ ਰਿਸ਼ਤੇਦਾਰ ਨੇ, ਆਹ ਬਾਈ ਨੂੰ ਫਸਾ ਤਾ ਹੌਲਾ ਹੀ ਆ, ਹੈ ਬਾਈ ਚੱਲੀਏ ਵਿੱਚ, ਹੌਲਾ ਹੀ ਆ ਬਾਈ ਦਾ ਲੱਕ ਵੀ ਨਹੀਂ ਹੈਗਾ ਜਮੇ, ਉਹ ਰਾਜੂ ਤੇਰਾ ਲੱਕ ਅਜੇ ਭਾਰਾ, ਬਾਈ ਦਾ ਹੌਲਾ ਹੀ ਆ, ਗੁਰਪ੍ਰੀਤ ਦਾ ਵੀ ਨਹੀਂ ਹੈਗਾ, ਹੈ ਉੱਪਰ ਤੇ ਆਰੇ ਲੱਗੇ ਹੋਏ ਆ, ਨਾਲੇ ਵੈਂਪਰ ਪਲੇਟ ਦੇਖੀ ਓਏ, ਪਲੇਟ ਦਾ ਵੈਸੇ ਠੀਕ ਏ ਆ, ਆ ਗਿਆ 69 11 ਆਸ਼ਾ, ਤੇ ਸ਼ੀਸ਼ੇ ਕਿਵੇਂ ਲਾਏ ਜਿਵੇਂ ਕਲਕੱਤੇ ਨੂੰ ਚੱਲਦਾ ਹੁੰਦਾ, ਬਾਈ ਤੁਹਾਡੇ ਏਰੀਏ ਜ਼ਿਆਦੇ ਹੈ ਨਾ, ਤੁਹਾਡੇ ਘੜੂਕੇ ਜੇ ਵੀ ਜ਼ਿਆਦੇ ਆ ਬਾਈ, ਹੈ ਨਾ ਚੈਨ ਪਾਈ ਹੋਈ ਆ ਜਿਹੜੀ ਬੈਲਟ ਦੀ ਜਗ੍ਹਾ ਨਾ ਐਲੀਵੇਟਰ ਚਲਾਉਂਦੀ ਆ, ਐਲੀਵੇਟਰ ਤੋਂ ਐਲੀਵੇਟਰ ਚੈਨ ਪਾਈ ਹੋਈ ਆ, ਇਹ ਵੀ ਥੋੜੀ ਟਾਈਟ ਹੋਣੀ ਆ ਬਾਈ, ਲਾ ਇਹਦਾ ਹੈਂਡਲ ਥੋੜਾ ਜਿਹਾ, ਤੇਰੇ ਹੱਥ ਚਾਬੀ ਪਾਨਾ ਹੈਗਾ ਤੇਰੇ ਹੱਥ 'ਚ, ਲਾ ਦੇ ਇਹਨੂੰ ਵੀ, ਬਾਕੀ ਉੱਪਰ ਉਹਦੇ ਪਾਰਚਾ ਲੱਗਿਆ ਹੋਇਆ। 13:10 ਤੇ ਜਿਹੜੀ ਐਡਜਸਟਮੈਂਟ ਆਈ ਦੀ ਉਹ ਹਜੇ ਦੱਸਣੀ ਬਾਕੀ ਆ, ਮੈਂ ਦੱਸੂੰਗਾ ਤੁਹਾਨੂੰ ਉਹ ਲਾਸਟ 'ਚ ਜਾ ਕੇ, ਐਂਡ 'ਚ ਜਾ ਕੇ ਦੱਸਦਾ ਵੀ ਕਿੱਦਾਂ ਸੈਟਿੰਗ ਕਰੀ ਆ ਏਰੀਏ, ਜਿਵੇਂ ਆਪਣੀ ਸਫਾਈ ਜ਼ਿਆਦਾ ਭਾਲਦੇ ਹਾਂ ਨਾ। ਹਾਂ ਰਾਜੂ ਚੱਕੇ ਜਾਂਦੇ ਆ, ਹਾਂ ਚੱਕਦੇ ਚੱਕਦੇ, ਬਾਕੀ ਦੀ ਸਾਊਂਡ ਟ੍ਰਿਪ ਤਾਂ ਬਿਲਕੁਲ ਨਾਲੇ ਲੱਗੀ ਹੋਈ ਹੈ ਬਾਸਕਟ ਦੇ, ਇਹ ਵੀ ਥੋੜ੍ਹਾ ਜਿਹਾ ਮੱਖੀ ਦਾ ਜ਼ਿਆਦਾ ਜਿਵੇਂ ਜ਼ਿਆਦਾ ਗਾਇਬ ਹੋਵੇ ਨਾ, 2-3 ਉਂਗਲ ਦਾ ਬਾਸਕਟ ਥਰੈਸ਼ਰ ਦਾ, ਇੱਥੇ ਨੂੰ ਬਾਈ ਮਾਲ ਗਿਰਨ ਲੱਗ ਜਾਂਦਾ ਨਾ, ਸਾਫਤੀਆਂ ਬੱਲੀਆਂ ਜਿਹੜੀਆਂ ਆਪਣੀਆਂ ਪਿੱਛੇ ਜਾਣ ਲੱਗ ਜਾਂਦੀਆਂ, ਉਹ ਵੀ ਮੱਖੀ ਦਾ ਬਹੁਤ ਕਾਰਨ ਹੋ ਜਾਂਦੇ, ਐਮ ਪੀ 'ਚ ਪ੍ਰੋਜੈਕਟ ਕਰਿਆ ਹੋਇਆ ਇਹ, ਆਹ ਦੇਖ ਲਓ ਤੁਸੀਂ ਮਸ਼ੀਨ ਨੇ ਹੁਣ ਮਾਲ ਕੱਢਿਆ ਚੱਕਰ ਪੂਰੇ ਹੋਏ ਨਾ ਵਿੱਚ, ਅਤੇ ਆਹ ਜਿਹੜਾ ਵਾਪਸੀ ਵਾਲਾ ਮਾਲ ਹੁਣ ਮਸ਼ੀਨ ਦੇ ਵਿੱਚੋਂ ਨਿਕਲ ਰਿਹਾ, ਜੰਜਣ ਦੇ ਚੱਕਰ ਪੂਰੇ ਹੋਏ ਤਾਂ ਮਾਲ ਕੱਢਿਆ, ਦੇਖੋ ਫੋਕ ਜਿਹੜੀ ਹੁਣ ਕੱਢਦਾ ਹੈ ਮਸ਼ੀਨ, ਬਾਕੀ ਤੁਹਾਨੂੰ ਲੀਵਰ ਲੱਗਣ ਦਿਉ, ਤੁਹਾਨੂੰ ਪਿੱਛੇ 'ਤੇ ਵੀ ਦਿਖਾਉਣਾ ਵੀ ਪਹਿਲਾਂ ਮਸ਼ੀਨ ਦੇ ਵਿੱਚ ਕਿੰਨਾ ਮਾਲ ਖੜ੍ਹਾ ਤਾ, ਔਰ ਹੁਣ ਵਿੱਚ ਮਾਲ ਹੈ ਹੀ ਨਹੀਂ ਭੋਰਾ, ਵੀ ਪਿੱਛੇ ਫੱਕੀਆਂ ਹੜਾਤੀਆਂ ਪੱਖੇ ਨੇ। ਲਓ ਜੀ ਤੁਹਾਨੂੰ ਲਾਈਟ ਬਾਲ ਕੇ ਦਿਖਾ ਦਿੰਦਾ, ਐਨ ਕੰਬਾਈਨ ਵਿੱਚ ਤਾਂ ਸਾਫ਼ ਹੋ ਗਈ ਇੱਕਦਮ ਪੂਰੀ ਪ੍ਰੋਪਰ, ਹਜੇ ਚੱਕਰ ਪੂਰੇ ਨਹੀਂ ਦਿੱਤੇ, ਐਕਸੀਲੇਟਰ ਹਜੇ ਦਿੱਤਾ ਨਹੀਂ ਦਾ, ਮੰਨ ਲਓ ਹਜੇ ਰਾਜੂ ਚੱਕਰ ਤਾਂ ਦਿੰਦੇ ਕਰੇ ਪੂਰੇ, ਹਜੇ ਹਜੇ ਚੱਕਰ ਕਰੇ ਨਹੀਂ, ਤੇ ਸਟਾਫ ਜਿਹੜੇ ਭਰੇ ਹੋਏ ਤੇ। ਲਓ ਜੀ
ਐਨ ਹੋ ਗਏ ਵਿੱਚ ਤੇ ਰੜੇ ਬਾਕੀ ਮਾੜਾ ਮੋਟਾ ਫੂਸ ਰਹਿ ਗਏ ਆ ਇਹ ਵੀ ਅਜੇ ਉਹ ਗਿਰ ਗਿਆ ਜਾ ਕੇ ਦੇਖੋ ਜਿਹੜਾ ਸਟਾਫ ਵਰਕਰਾਂ ਦਾ ਮਾਲ ਤਾ ਨਾ ਆਹ ਗਿਰ ਗਿਆ ਜਾ ਕੇ ਨਾਲੇ ਇਹਦੇ ਚੱਕਰ ਪ੍ਰੋਪਰ ਨਹੀਂ ਕਰੇ ਹੈਗੇ ਜਿਹੜੇ ਆਪਾਂ ਨੂੰ ਚਾਹੀਦੇ ਆ ਨਾ ਜਿੰਨੇ ਨੇ ਖੇਤ 'ਚ ਚੱਲਣੀ ਆ ਮਸ਼ੀਨ ਉਨੇ ਇਹ ਚੱਕਰ ਕਰੇ ਨਹੀਂ ਤੇ ਕਹਿਣ ਦਾ ਮਤਲਬ 50 ਦੰਦਿਆਂ ਵਾਲੀ ਗਰਾਰੀ ਦਾ ਇੰਨਾ ਫਰਕ ਆ ਠੀਕ ਹੈ ਜੀ ਬਾਕੀ ਜਿਹੜੇ ਮੇਰੇ ਵੀਰ ਕਹਿੰਦੇ ਆ ਨਾ ਵੀ ਸਟਾਫ ਵਰਕਰ ਟੁੱਟ ਜਾਂਦੇ ਆ ਬਾਈ ਸਟੋਕ ਸਟਾਫ ਵਰਕਰਾਂ ਦੀ ਸਹੀ ਕਰੀ ਹੋਵੇ ਨਾ ਬਾਈ 48 ਦੰਦਿਆਂ ਵਾਲੀ ਪਾ ਕੇ ਚਲਾ ਲਿਓ ਗਰੰਟੀ ਦਿੰਦਾ ਮੈਂ ਜੇ ਸਟਾਫ ਵਰਕਰਾਂ ਦੇ ਵਾਲ ਵੀ ਵਿੰਗਾ ਹੋ ਜਾਵੇ ਤੁਸੀਂ ਦੇਖਦੇ ਹੋ ਜਿਹੜੀ ਮਸ਼ੀਨ ਆਪਾਂ ਮੈਂ ਕਾਲੇ ਵਾਲੀ ਉਹਦੇ 50 ਦੰਦਿਆਂ ਵਾਲੀ ਗਰਾਰੀ ਪਾਈ ਹੋਈ ਆ ਕਿੰਨਾ ਟਾਈਮ ਹੋ ਗਿਆ ਬਾਈ ਨੂੰ 3 ਸੀਜ਼ਨਾਂ ਤੋਂ 50 ਦੰਦਿਆਂ ਵਾਲੀ ਗਰਾਰੀ ਚੱਲਦੀ ਸੀ ਅੱਜ ਤੁਸੀਂ ਦੇਖਿਆ ਹੀ ਆ ਵੀ ਕਿੰਨੇ ਕੁ ਸਟਾਫ ਵਰਕਰ ਟੁੱਟਦੇ ਤੇ ਮੈਂ ਵੀਡੀਓ ਕਾਲੇ ਬਾਈ ਦੀ ਮਸ਼ੀਨ ਚਲਾਉਂਦਾ ਤਾਂ ਕਿੰਨੇ ਕੁ ਸਟਾਫ ਵਰਕਰ ਟੁੱਟਦੇ ਕਾਲੇ ਦੀ ਵੀਡੀਓ ਵੀ ਦੇਖਦੇ ਮੇਰੀ ਵੀ ਦੇਖਦੇ ਕਦੇ ਸਟਾਫ ਵਰਕਰਾਂ ਦਾ ਨੁਕਸਾਨ ਤੁਸੀਂ ਸੁਣਿਆ ਹੋਵੇ ਜਾਂ ਕੋਈ ਕਹਿ ਦਿਓ ਵੀ ਬਾਈ ਸਟਾਫ ਵਰਕਰ ਟੁੱਟੇ ਤੇ ਕਾਲੇ ਦੇ ਗਰਾਰੀ ਪਾਉਣ ਕਰਕੇ ਵੀਰ 48 ਦੰਦਿਆਂ ਵਾਲੀ ਵੀ ਚਲਾਈ ਹੋਈ ਆ 50 ਵਾਲੀ ਦੀ ਫੁੱਲ ਠੋਕ ਕੇ ਗਰੰਟੀ ਦਿੰਦੇ ਆ ਜਿਹਨੇ ਮੇਰੇ ਵੀਰ ਨੇ ਪਾਉਣੀ ਆ ਨਾ ਮੰਨ ਲਓ ਕਰਤਾਰ ਵਿਸ਼ਾਲ ਹੋਰ ਵੀ ਜਿਹੜੇ ਮਾਰਕੇ ਆ ਮਤਲਬ ਕੰਬਾਬ ਬਲਕਾਰ 'ਚ ਪਾਈ ਆ 50 ਜੇ ਤੁਹਾਨੂੰ ਤੁਸੀਂ ਦੇਖਿਆ ਯਾਲਟ ਤੁਸੀਂ ਇਹ ਨੋਰਮਲ ਚੱਕਰਾਂ 'ਤੇ ਦੇਖਿਆ ਮੰਨ ਲਓ ਜੇ ਖੇਤ 'ਚ ਚੱਲਣੀ ਆ ਸਟਾਫ ਵਰਕਰਾਂ ਨੂੰ ਦਾਣਾ ਦਾ ਕਿਹਾ ਧਾਨਾ ਦਾ ਫੂਸ ਵੀ ਪਾੜ ਕੇ ਛਿੜਦੀ ਆ ਬਾਈ ਮਸ਼ੀਨ ਬਾਕੀ 'ਚ ਗੈਡਰਮ 5 ਪਹਿਲੂ ਵਾਲਾ ਹੈ ਉਹਨੇ ਤੁਸੀਂ ਦੇਖਿਆ ਜੀ ਥਰੈਸ਼ਰ ਦੇ ਮੂਹਰੇ ਖੜ ਦਿੰਦਾ ਹੁੰਦਾ ਹੁਣ ਇੰਨੀ ਜ਼ਿਆਦਾ ਹਵਾ ਬਣ ਗਈ ਵੀ ਥਰੈਸ਼ਰ ਇੰਨਾ ਮਾਲ ਖਿਚਾਈ ਇੰਨੀ ਕਰੂਗੀ ਨਾ ਮਸ਼ੀਨ ਵੀ ਮੂਹਰੇ ਖੜਿਆ ਨਹੀਂ ਜਾਂਦਾ ਹਵਾ ਇੰਨੀ ਮਾਰਦਾ ਗੈਡਰਮ ਬਾਕੀ ਕੁਛ ਥਰੈਸ਼ਰ ਦੀ ਹੁੰਦੀ ਆ ਉਹਦੇ ਕਰਕੇ ਦੋਹਾਂ ਦੀ ਮਿਕਸ ਹਵਾ ਆਉਣ ਕਰਕੇ ਥੋੜ੍ਹੀ ਜ਼ਿਆਦਾ ਲੱਗਦੀ ਆ ਬਾਕੀ ਚੱਲਣ ਦੇ ਬਾਈ ਖਿਚਾਈ ਨਾ ਕਰੇ ਮਸ਼ੀਨ ਇਹਦਾ ਮਤਲਬ ਨਹੀਂ ਪੈਦਾ ਹੁੰਦਾ ਬਾਕੀ ਮਸ਼ੀਨ ਦੇ ਵਿੱਚੋਂ ਇੱਕ ਥੋੜ੍ਹੀ ਜਿਹੀ ਉਹਦੀ ਉਹ ਸਰੀ ਲੱਗਿਆ ਹੋਰ ਮਸ਼ੀਨ 'ਚ ਕੋਈ ਆਵਾਜ਼ ਨਹੀਂ ਆਈ ਹੁਣ ਲੀਵਰ ਲਾਵਾਂਗੇ ਤੁਹਾਨੂੰ ਚੱਕਰ ਵੀ ਦਿਖਾਵਾਂਗੇ ਵੀ ਕਿੱਥੇ ਬਿਨਾਂ ਮੀਟਰ ਤੋਂ ਆਪਾਂ ਨਾ ਕਈ ਮਸ਼ੀਨਾਂ ਦੇ ਮੀਟਰ ਨਹੀਂ ਹੁੰਦੇ ਚੱਲਦੇ ਨਹੀਂ ਹੁੰਦੇ ਇਹ ਵੀ ਤੁਹਾਨੂੰ ਦੱਸੂਗਾ ਵੀ ਬਾਈ ਕਿੱਥੇ ਕੁ ਸੈੱਟ ਕਰਨੀ ਚਾਹੀਦੀ ਹੈ ਮਸ਼ੀਨ ਕਿੰਨੇ ਚੱਕਰਾਂ ਦੇ ਜੀ ਵੀ ਕਿਆ ਨੁਕਤਾ ਬਿਨਾਂ ਮੀਟਰ ਤੋਂ ਚਲਾਉਣ ਦਾ ਇਹਨੂੰ ਉਹ ਵੀ ਤੁਹਾਨੂੰ ਦੱਸਦੇ ਹਾਂ ਬਾਕੀ ਹੁਣ ਸਰੀਏ ਚੱਕ ਲੈਣਾ ਰਾਜੂ ਨਹੀਂ ਸਰੀਏ ਲੱਗਿਆ ਹੋਇਆ ਚੱਕਣ ਸਰੀਏ ਚੱਕਣ ਤੋਂ ਬਾਅਦ ਫਿਰ ਸਟਾਰਟ ਕਰਾਂਗੇ ਫਿਰ ਤੁਹਾਨੂੰ ਦਿਖਾਉਣਾ ਵੀ ਇਹ ਕਿਵੇਂ ਪਤਾ ਲੱਗੂਗਾ ਆਰ ਮੀਟਰ ਦੇ ਕਿੰਨੇ ਚੱਕਰਾਂ ਦੇ ਸੈੱਟ ਹੁੰਦੀ ਹੈ ਗੁਰਪ੍ਰੀਤ ਕਾਰਵਾਈ ਸਟਾਰਟ ਹੋਏ ਚੱਲਦੀ ਦੇ ਚੱਕਰ ਪਤਾ ਨਹੀਂ ਚੱਲਦੀ ਦੇ ਹੱਥ ਘਰੇ ਵੱਜਣੇ ਕੁਛ ਨਹੀਂ ਹੁੰਦਾ ਢਿੱਲੇ ਨੂੰ ਕਿ ਲਾ ਦੇ ਅਰਥ ਲਾ ਦੇ ਤੂੰ ਅਰਥ ਕਿਤੇ ਆਪਣੇ ਆਪ ਸਟਾਰਟ ਥੋੜ੍ਹੀ ਹੋਣ ਲੱਗੀ ਆ ਹਾਂ ਕਿਹੋ ਜਿਹੀ ਫੀਲਿੰਗ ਆਉਂਦੀ ਉੱਪਰ ਬਹਿ ਕੇ ਆਉਂਦੀ ਆ ਜਹਾਜ਼ ਵਾਲੀ ਬਾਕੀ ਜਹਾਜ਼ ਦਾ ਜੀ ਉੱਚੀ ਬਹੁਤ ਆ ਮਸ਼ੀਨ ਆ ਦੂਜੀਆਂ ਮਸ਼ੀਨਾਂ ਨਾਲੋਂ ਥੋੜ੍ਹੀ ਜਿਹੀ ਉੱਚੀ ਜ਼ਿਆਦੇ ਆ ਖੜ੍ਹ ਜਾ ਇੱਕ ਮਿੰਟ ਲਾ ਲੈਣੇ ਤੇ ਉਹਨੂੰ ਹੋਰ ਨਾ ਕਿਤੇ ਪੜਾਕਾ ਜਿਹਾ ਪਾ ਦੇ ਇਹਦੇ ਹੱਥ 'ਚ ਕਿਤੇ ਬਾਈ ਪਾਨਾ ਗੁੱਲੀ ਜੀ ਹੱਥ 'ਚ ਲਈ ਵੀਰੇ ਬਹਿ ਨੱਕਾ ਜਿਹਾ ਹੈ ਹੀ ਨਹੀਂ ਚੱਲ ਕੋਈ ਨਹੀਂ ਹਾਜੀ ਇਹਦੇ ਵੀ ਦੇਖ ਕਿੱਡਾ ਮੋਗਾ ਗੈਡਰਾਮ ਕੱਢਣ ਇੱਥੇ ਨੂੰ ਗੈਡਰਾਮ ਕੱਢ ਸਕਦਾ ਬੰਦਾ ਨਾ ਜਿਵੇਂ ਆਪਾਂ ਪ੍ਰੀਤ ਦਾ ਕੱਢਿਆ ਤਾ ਇਹ ਚੀਜ਼ ਦਾ ਫਾਇਦਾ ਤਾਂ ਹੈਗਾ ਇੱਥੇ ਨੂੰ ਗੈਡਰਾਮ ਨਿਕਲ ਜਾਂਦਾ ਵੀ ਮੂਹਰੇ ਨੂੰ ਕੱਢਣ ਨਾਲ ਪਾ ਵੀ ਆਪਾਂ ਨੇ ਇੱਥੇ ਦਿੱਤਾ ਤਾ ਨਾ ਚੱਲ ਵੀਰੇ ਮਸਾ ਘੁੱਗੀ ਜਿਹੜੀਆਂ ਸੀਟੀਆਂ ਜਮਾਤੀਆਂ ਬਸ ਇਹ ਸੈਲਫ ਨਵੀਂ ਲਗਾ ਲਵਾ ਦਿਓ ਇਹਨੂੰ ਹੁਣ ਇਹਨੇ ਸੀਟੀ ਜਮਾਨ ਤੇ ਹਟ ਜਾਣਾ ਚੱਲ ਬਸ ਹੱਥ ਚੱਕ ਲਾ ਬੈਕ ਨੂੰ ਪੁੱਠੀ ਪੁੱਠੀ ਘੁਮਾ ਬਈ ਆਏ ਮਸ਼ੀਨ ਸਟਾਰਟ ਹੁੰਦੀ ਹੈ ਬਾਈ ਦੇਖ ਲਓ ਘੁਮਾ ਦੇ ਮਾੜਾ ਗੇੜਾ ਦੇ ਦੇ ਹੁਣ ਬੈਲਟ ਤਾਰ ਕੇ ਇਹਦੀ ਆਵਾਜ਼ ਦੇਖੀ ਦੀ ਗੁਰਪ੍ਰੀਤ ਕਾਹਦੀ ਆਵਾਜ਼ ਸੀ ਗੈਵੀ ਡਰੰਮ ਦੀ ਆਵਾਜ਼ ਸੀ ਭਾਈ ਇੱਧਰ ਗੈਵੀ ਡਰੰਮ ਕਹਿੰਦੇ ਰਾਜੂ ਤੁਸੀਂ ਕੀ ਕਹਿੰਦੇ ਰਾਜੂ ਜੀ ਤੁਸੀਂ ਕੀ ਕਹਿੰਦੇ ਫੋਰਮੈਨ ਜੀ ਗੈਵੀ ਡਰੰਮ ਲਓ ਜੀ ਇੱਕ ਬੋਲੋ ਇੱਕ ਆਪਾਂ ਨੂੰ ਹੋਰ ਨੁਕਤਾ ਮਿਲ ਗਿਆ ਆਪਾਂ ਫਾਜ਼ਿਲਕਾ ਏਰੀਏ ਦੇ ਵਿੱਚ ਆਉਣਾ ਹੈ ਤਾਂ ਆਪਾਂ ਨੂੰ ਗੈ ਡਰੰਮ ਨਹੀਂ ਗੈਵੀ ਡਰੰਮ ਕਹਿਣਾ ਪੈਣਾ ਹੈ ਇਹਦੀ ਨਾ ਜਿਹੜੀ ਆਪਾਂ ਗੈ ਡਰੰਮ ਦੀਆਂ ਪੱਤੀਆਂ ਲਾਈਆਂ ਨਾ ਬਾਹਰ ਕੱਢ ਕੇ ਲਾਈਆਂ ਤਾਂ ਪੂਰੀਆਂ ਨਾਪ ਤੋਲ ਕੇ ਦੀਆਂ ਬਸ ਉਹ ਕਹਿਣ ਦਾ ਭਾਵ ਜਿਹਾ ਕਿਤੇ ਟਾਂਕਾ ਲਾਇਆ ਮਾੜੀ ਜਿਹੀ ਕਿਤੇ ਪੱਤੀ ਹਿੱਲਣ ਨਾਲ ਮਾੜਾ ਜਿਹਾ ਖੂੰਜਾ ਹੀ ਵਾਰ ਨੂੰ ਲੱਗਣ ਲੱਗ ਗਿਆ ਤਾ ਆਹ ਲੱਗ ਗਿਆ ਤਾ ਵਾਰ ਨੂੰ ਉਹ ਹੁਣ ਥੋੜ੍ਹਾ ਜਿਹਾ ਰਗੜ ਕੇ ਕਰੀਏ ਸਟਾਰਟ ਓਕੇ ਬਾਈ ਗੈ ਵੀ ਡਰੰਮ ਹੈ ਹੁਣ ਤਾਂ ਨਹੀਂ ਕਰੂਗਾ ਟਿਕ ਟਿਕ ਹਾਂ ਹਾਂ ਥੋੜ੍ਹਾ ਇਹ ਵੀ ਗੈ ਵੀ ਡਰੰਮ ਕਹਿੰਦੇ ਹੈ ਚੱਲ ਫਿਰ ਕਾਰ ਸਟਾਰਟ ਗੈ ਵੀ ਡਰੰਮ ਉਹ ਅਰਥ ਤੇ ਲੈ ਬਾਈ ਹੋਰ ਕਮੀ ਇੱਧਰ ਜੇ ਵਿੱਚ ਮਸ਼ੀਨ ਦੇ ਬਣਨਾ ਤਾਂ ਅਰਥ ਖੋਲ ਕੇ ਵੜਦੇ ਆ ਬਾਈ ਇਹ ਆਪਣੇ ਆਪ ਸਟਾਰਟ ਵੀ ਹੋ ਸਕਦੀ ਹੈ ਨਾ ਠੀਕ ਹੁਣ ਚੱਕਰ ਬਣੇ ਆ ਉਹ ਪਹਿਲਾਂ ਬੈਲਟ ਢਿੱਲੀ ਸੀ ਉਹ ਬਾਕੀ ਹੁਣ ਲਾਇਆ ਲੀਵਰ ਹੁਣ ਤਾਂ ਵੈਸੇ ਓਕੇ ਆ ਬਾਕੀ ਕਿਸ਼ਤੀਆਂ ਦੇ 15 ਦਾ ਚੱਕਰ ਕਰ ਬਾਕੀ 1600 ਚੱਕਰਾਂ ਦੇ ਹੁਣ ਚੱਲੀ ਆ ਮਸ਼ੀਨ
ਹੁਣ ਆ ਜਿਹੜੇ ਕਿਸ਼ਤੀਆਂ ਦਾ ਝੂਲਾ ਬਿਲਕੁਲ ਓਕੇ ਲੱਗਦਾ, ਸਾਨੂੰ ਤਾਂ ਓਕੇ ਲੱਗਦਾ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ। ਬਾਕੀ ਹਵਾ ਜਿਹੜੀ 1600 ਚੱਕਰਾਂ ਦੇ ਬਹੁਤ ਜ਼ਿਆਦਾ ਆ, ਵਧੀਆ। ਹਜੇ ਸੀਪਾਂ ਨਹੀਂ ਪਾਈਆਂ, ਵੈਸੇ ਝਰਨੇ ਹੀ ਪਾਏ ਆ, ਹਜੇ ਝਰਨਾ ਵੀ ਬਾਹਰੇ ਪਿਆ। ਸੋਰੀ, ਵੈਸੇ ਇਹੀ ਆ ਵੀ ਹਜੇ 1500 ਬਹੁਤ ਆ, ਬਹੁਤ ਤੰਗ ਹੈ ਇੱਥੇ, ਚੱਕਰ ਪੂਰੇ ਬਣ ਗਏ ਮਸ਼ੀਨ ਦੇ। ਹੁਣ ਇੰਨੀਆਂ ਕੁ ਕਿਸ਼ਤੀਆਂ ਹਿੱਲਣੀ ਚਾਹੀਦੀਆਂ ਨੋਰਮਲ, ਬਸ ਠੀਕ ਆ। ਇੰਨੇ ਮਾੜੇ ਚੱਕਰ ਵਧਾਂਗੇ ਤਾਂ ਉਹ ਮਾਲ ਦੇਖ ਲਾ ਕਿਵੇਂ ਕੱਢਦਾ ਬਰਮ, ਜਿਹੜਾ ਮਾਲ ਵਿੱਚ ਭਰਿਆ ਹੋਇਆ ਤਾ ਨਾ, ਦੇਖੋ ਕਿਵੇਂ ਧਾਨ ਨਿਕਲਦੇ ਆ। ਬਾਕੀ ਮਸ਼ੀਨ ਨਾ ਜਿਵੇਂ ਟੱਪਣੀ ਚਾਹੀਦਾ, ਥੋੜ੍ਹੇ ਨਾਟ ਬੋਲਟ ਆ ਗਿਆ ਕੋਈ, ਇਹ ਟੱਪਦੀ ਨਹੀਂ ਹੈਗੀ ਅਜੇ ਵੀ। ਬਾਕੀ ਜਿਵੇਂ ਤੁਹਾਨੂੰ ਦੱਸਿਆ ਤਾ ਨਾ ਮੈਂ ਵੀ ਚੱਕਰ ਬਿਨਾਂ ਮੀਟਰਾਂ ਤੋਂ ਚੱਕਰ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ, ਬਾਈ ਪਿੱਛੇ 'ਤੇ ਨਾ ਮਸ਼ੀਨ ਥੋੜ੍ਹੀ ਟੱਪਣੀ ਚਾਹੀਦੀ ਆ। ਉਹ ਦੇਖੋ ਹੁਣ ਲੱਗਿਆ ਨਾ ਟਾਇਰ ਚੱਕਣ, ਹੁਣ 1 ਟੱਕ ਜ਼ਿਆਦਾ ਕਰਾਇਆ ਰਾਜੂ 'ਤੇ, ਵੀ ਹੁਣ ਮਸ਼ੀਨ ਨੇ ਦੇਖੋ ਕਿਵੇਂ ਮਾਲ ਕੱਢਿਆ, ਹੁਣ ਇਹਦੇ ਚੱਕਰ ਪ੍ਰੋਪਰ ਪੂਰੇ ਹੋਏ ਆ, ਇੰਨੇ ਚੱਕਰਾਂ 'ਤੇ ਚੱਲਣਾ ਇਹਨੇ। ਦੇਖੋ ਕਿਵੇਂ ਧੂੜ ਕੱਢਦੀ ਆ, ਹੁਣ ਪਤਾ ਲੱਗਿਆ ਵੀ ਮਸ਼ੀਨ ਚੱਲੀ ਆ। ਬਿਨਾਂ ਮੀਟਰਾਂ ਤੋਂ ਜੀ ਤਰੀਕਾ, ਅਸੀਂ ਤਾਂ ਇੱਕ ਨੇ ਕਰ ਲੈਂਦੇ ਹਾਂ ਵੀ ਜਿਹੜੇ ਮਸ਼ੀਨ ਨਾ ਪੂਰੇ ਚੱਕਰ ਪ੍ਰੋਪਰ ਹੋਣ 'ਤੇ, ਇਹਦੇ ਮਸ਼ੀਨ ਥੋੜ੍ਹੀ ਹਿੱਲਣੀ ਚਾਹੀਦੀ ਆ। ਵੈਸੇ ਇਹ ਹੁਣ ਜਿਹੜੀ ਸੈਟਿੰਗ ਕਰੀ ਇਹਦੀ ਇੱਕ ਥੋੜ੍ਹੇ ਚੱਕਰ ਬਣਾਏ ਆ, ਬੂਤ ਬਾਹਰ ਕੱਢਿਆ, ਪਿੱਛੇ ਤਾਂ ਮਸ਼ੀਨ ਥੋੜ੍ਹੀ ਟੱਪੀ ਆ, ਇਹੀ ਬਾਈ ਕਾਰਨ ਹੈ ਬਿਨਾਂ ਮੀਟਰ ਤੋਂ ਚਲਾਉਣ ਦਾ। ਬਾਕੀ ਤੁਸੀਂ ਮਸ਼ੀਨ ਨੂੰ ਜਿਹੜਾ ਕਿਸ਼ਤੀ ਦਾ ਝੂਲਾ ਐਨ ਪੂਰਾ ਓਕੇ ਬਣਿਆ, ਕੰਪਲੀਟ ਆ, ਵੀ ਕੋਈ ਜ਼ਿਆਦਾ ਵੀ ਨਹੀਂ ਕੋਈ ਘੱਟ ਵੀ ਨਹੀਂ, ਇੰਨੀ ਹਿੱਲਣੀ ਚਾਹੀਦੀ ਹੈ ਕਿਸ਼ਤੀ ਘੱਟੋ ਘੱਟ। ਲਓ ਜੀ ਬਾਈ, ਫੀਟਰ ਲੱਗੇ ਦੇ ਪਾਉਣ, ਕਟਰ ਫੀਟਰ ਪਾ ਕੇ ਓਕੇ ਕਰਕੇ ਨਾ ਇਹਦਾ ਕਟਰ ਲੱਗੇ ਦੇ ਪਾਉਣ, ਬਿਨਾਂ ਬਰੇਕਾਂ ਦੇ ਵੀ ਯਾਰੀ ਰਾਜੂ ਨੇ ਕਰਤਾ ਦਾ ਝਰਨੇ ਦਾ ਕੰਮ ਵਿੱਚ। ਮੈਂ ਕਿਹਾ ਹੋਰ ਨਾ ਕਿਤੇ ਕੰਧ ਕਵਾ ਢਾ ਦੇਵੇ ਕਿਸੇ ਦਾ, ਹੋਰ ਕਿਤੇ ਬਾਈ ਨੂੰ 5-7 ਹਜ਼ਾਰ ਦਾ ਕੰਮ ਖੜਾ ਕਰ ਦੂੰ। ਹਾਂ, ਕਿਵੇਂ ਲੱਗਿਆ ਤੈਨੂੰ ਲੀਵਰ ਲਾਏ ਤੇ ਮਸ਼ੀਨ ਦਾ? ਬਿਲਕੁਲ ਓਕੇ ਆ ਜਮਾਂ, ਹਜੇ ਓਕੇ ਹਜੇ ਨਹੀਂ, ਫੇਰ ਦੱਸੀ ਆ ਵਿੱਚ ਸੀਜ਼ਨ ਚੱਲੂ ਕਣਕ 'ਚ, ਉਹ ਇੱਥੇ ਓਕੇ ਥੋੜ੍ਹੀ ਹੁੰਦੀ, ਇਹਦੇ ਖੇਤ 'ਚ ਓਕੇ ਹੁੰਦੀ ਨਹੀਂ ਜਾ ਕੇ, ਹੁਣ ਤਾਂ ਹੈ ਨਹੀਂ, ਆਪਾਂ ਗੇੜਾ ਦੇ ਆਉਂਦੇ ਤੇਰੇ ਖੇਤ 'ਚ ਇੱਕ ਮਟਰ ਕੱਢੇ ਲਿਆਉਂਦੇ ਹੈ, ਕੋਈ ਨਾ ਆ ਜਾਂਦਾ ਸੀਜ਼ਨ ਵੀ। ਹਾਂ ਆ ਗਿਆ ਬਸ, ਬਾਕੀ ਨਾ ਬ੍ਰੇਕਾਂ ਡਰੰਮ ਵਾਲੀਆਂ ਇਹਦੇ ਲੱਗੀ ਹੋਈਆਂ, ਇਹ ਥੋੜ੍ਹਾ ਜਿਹਾ ਤੇਲ ਲੀਕ ਕਰੀ ਜਾਂਦਾ, ਤੇਲ ਸਵੇਰੇ ਪਾਇਆ ਤਾਂ ਫੁੱਲ ਕਰੀ ਡੱਬੀ ਇਹਦੀ, ਇੱਕ ਸਾਈਡ 'ਤੇ ਕੱਢੀ ਜਾਂਦੀ, ਉੱਧਰਲਾ ਪਾਸਾ ਠੀਕ ਆ, ਇਹਦੇ ਦੇਖਦੇ ਹਾਂ ਪਲੰਜਿਆਂ 'ਤੇ ਪਿਸਟਨ ਜਾਂਦਾ ਜਿਹੜਾ ਨਾ, ਉਹ ਲੀਕ ਹੋਇਆ ਹੋਇਆ ਵਿੱਚ 'ਤੇ ਹੀ, ਹੈ ਗੁਰਪ੍ਰੀਤ ਤੈਨੂੰ ਨਾ ਦਿੱਕਤ ਆਵੇ ਸੀਜ਼ਨ 'ਚ ਬਿਲਕੁਲ ਵੀ, ਹੈਂ ਹਾਂ ਹਾਂ ਵਧੀਆ, ਹੁਣ ਜਿਹੜਾ ਕੋਈ ਕਰਾਉਣਾ ਕਰਾ ਲਾ। ਬਾਕੀ ਰਾਜੂ ਉੱਧਰ ਪੈਂਚਰ ਲਾਉਣ ਲਾਇਆ ਝਰਨੇ ਨੂੰ, ਝਰਨਾ ਵੀ ਵਿੱਚ ਨੂੰ ਜਾਣਾ ਮੰਨਦਾ ਨਹੀਂ ਹੈਗਾ ਬਾਈ, ਮੈਂ ਕਿਹਾ ਵਿੱਚ ਨੂੰ ਜਾਣਾ ਮੰਨਦਾ ਨਹੀਂ ਵੀ, ਇਹ ਕਹਿੰਦਾ ਬਾਹਰੇ ਦਾਣੇ ਛਾਣ ਡਿਆ ਮੈਂ, ਇਹਨੂੰ ਇੱਕ ਤਾਂ ਪਹਿਲੀ ਪੈਂਚਰ ਲੱਗਿਆ, ਮਤਲਬ ਕਹਿਣਾ ਤਾਂ ਘੱਟ ਮਿਲਿਆ ਨਾ, ਇਹ 54 ਇੰਚ ਮਸ਼ੀਨ ਹੈ, ਇਹਦਾ ਥੋੜ੍ਹਾ ਜਿਹਾ ਫਰਕ ਤਾਂ, ਬਾਕੀ ਆ ਥੋੜ੍ਹਾ ਜਿਹਾ ਫੀਟਰ ਲੱਗ ਗਿਆ ਬਿਨਾਂ ਬ੍ਰੇਕਾਂ 'ਤੇ ਵੀ, ਹੈ ਰਾਜੂ ਜਿੰਨਾ ਸਫ਼ਰ ਕਿਸੇ ਦਾ ਤਾਂ ਕੰਧ ਕਾਲਾ ਨਾ ਚੱਕਦਾ ਨਹੀਂ, ਬਾਈ ਨੇ ਸਾਰੀ ਉਮਰ ਲਾਂਭੇ ਦੇਈ ਜਾਣੇ ਤੇ ਬੰਦੇ ਆਏ ਤੇ, ਹਾਂ ਚੱਲ ਵਧੀਆ ਹੋਇਆ ਜੋ ਹੋਇਆ, ਫਿਰ ਮੈਂ ਤਾਂ ਹੀ ਤਾਂ ਕਿਹਾ ਖੋਲ੍ਹ ਕੇ ਪਾ ਕੇ ਪਰੇ ਕਰੋ, ਮੈਂ ਕਿਹਾ ਉਹੀ ਤਾਂ ਕਿਹਾ ਵੀ ਖੋਲ੍ਹ ਕੇ ਪਰੇ ਕਰੋ, ਇਹ ਤਾਂ ਛਾਲਣੇ 'ਚ ਗਲੀ ਨਿਕਲੀ ਆ, ਹੋਰ ਨਾ ਕਿਤੇ ਕਿਸੇ ਦਾ ਕੰਧ ਕਾਲਾ ਚੱਕ ਦੇਵੇ, ਬਿਨਾਂ ਬ੍ਰੇਕਾਂ 'ਤੇ ਹੈ ਤਾਂ ਔਖਾ ਹੀ ਆ। ਹਾਂ ਚਲੋ, ਬਾਕੀ ਦਾ ਕਟਰ ਪਾ ਕੇ ਦੇਖਣਾ ਤਾਂ ਬਾਈ ਕਹਿੰਦਾ, ਚਲੋ ਕਟਰ ਪਾ ਕੇ ਵੀ ਦੇਖ ਲੈਂਦੇ ਇੱਕ ਵਾਰ, ਵੀ ਆਵਾਜ਼ ਹੀ ਕਰਦੀ ਹੈ ਐਪਲ ਇਹਦੀ, ਉਹ ਵੀ ਦੇਖਣੀ ਦੀ। ਠੀਕ ਹੈ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਦੀ, ਮਿਲਾਂਗੇ ਕਿਸੇ ਅਗਲੀ ਵੀਡੀਓ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।